सत श्री अकाल। तुसीं देख रहे हो तख्त पंजाब। मैं तुहाडे नाल सुखविंदर सिंह, मेरे नाल उगे सियासी माहर प्रोफेसर रण सिंह धालीवाल मौजूद ने। मुड़दे विच दर्शकां नूं रोजाना इस तरह अपील है कि तुसीं इस चर्चा नूं चलदे चलदे लाइक शेयर ते कमेंट जरूर करियो तां कि वध तों वध लोकां तक पहुंचे। शुरुआत करदे हां चर्चा दी। स्वागत है तुहाडा प्रोफेसर साहब। धन्यवाद जी, तुहाडे राही सारे श्रोतियां नूं सत श्री अकाल, तुहानूं वी सत श्री अकाल। मेहरबानी जी। जी सत श्री अकाल। रण सिंह जी, सब तो पहला जिहड़ी चर्चा यूनिफॉर्म सिविल कोड नूं लैके चल रही है, प्रधानमंत्री साहब ने बीते दिन अमेरिका तो आने तो बाद यह बयान दिता जां इक रैली च भाषण च संबोधन किया कि पूरे मुल्क दे विच इक्को कानून लागू होना चाहिए। मतलब कि उन्होंने उसकी वकालत की, जिस तरीके नाल कानूनी मंत्रालय जिहड़े ने उन्होंने वालों लोगों तो सुझाव मंगे जा रहे थे वख-वख सियासी पार्टियां तों कि तुसीं दसो कि इहनूं लागू करना चाहिए कि नहीं करना चाहिए। हुण आम आदमी पार्टी के जिहड़े पंजाब दे राज्यसभा मैंबर ने ते जनरल सकत्तर ने संदीप पाठक, उन्हां दा बयान ही सामने आया। उन्होंने कहा कि असीं सिधांतक तौर दे उत्ते इहदे हक दे विच आ, तां फिर इक वार फिर इहनूं लैके रौला खड़ा हो गया कि आम आदमी पार्टी इस यूसीसी नूं लैके किस तरह की पोजिशन रख रही है, जां इहनां दी नीयत की है, जां की इह लागू होना चाहिए। थोड़ा इह तों शुरू करियो कि आखिरकार है की है यूनिफॉर्म सिविल कोड नूं लैके लगातार रौले पैंदे ने, वख-वख तरीके दे नाल इहनूं समझिया जांदा, कानूनी तौर ते आपणे इहदे तर्क दित्ते जांदे ने ते सियासी तौर उत्ते वी इहनूं वक्खरे नजरिए नाल देखिया जांदा। जिहड़ी आपां अक्सर कह रहे ना, जिहड़ा अद्धा ज्ञान है वह बहुत ज्यादा खतरनाक हुंदा है। इस करके जिहड़े साडे हिंदुस्तानी भरा ने, जदों असीं पहली गल सुणदे हां कि सारे मुल्क च इक्को कानून होना चाहीदा है, इहदे विच सानूं इह लगदा है वी इहदे विच माड़ा की है। इह तां बराबरता दी गल है, जे सारिआं लई इक्को जिहा कानून होवे, सारिआं नूं बराबर समझिआ जावे तां इह अच्छी गल है। पहली तां जिहड़े सब नूं इह गल लगदी है जिन्हां ने अजे इस संबंधी नहीं पढ़िया, एक्चुअली जे बराबरता की गल होंदी तां इह कंस्टीट्यूशन विच पहलां ही पा लिया जांदा है। बेसिकली की है कि जिहड़ा साडा हिंदुस्तान का संविधान है, इह सानूं व्यक्तिगत धार्मिक आजादी दिंदा है। हर बंदे नूं आजादी दिंदा है कि तुसीं आपदे धर्म का आनंद आपदे धर्म दीआं रौह रीतां मुताबक लै सकदे हो, ਉਹ ਆਨੰਦ ਨੂੰ ਤੁਸੀਂ ਮਾਣ ਸਕਦੇ ਹੋ। ਅੱਛਾ, ਹੁਣ ਜਦੋਂ ਆਪਾਂ ਉਹ ਧਾਰਮਿਕ ਗੱਲਾਂ ਕਰਦੇ ਹਾਂ, ਧਰਮ ਦੀਆਂ ਗੱਲਾਂ ਦੇ ਵਿੱਚ ਇਕੱਲੀ ਪਾਠ ਪੂਜਾ ਨਹੀਂ ਆਉਂਦੀ। ਇਹ ਜਿਹੜਾ ਸਿਵਲ ਕੋਡ ਹੈ, ਯੂਨੀਅਨ ਯੂਨੀਫਾਰਮ ਸਿਵਲ ਕੋਡ ਹੈ, ਕੇਂਦਰੀ ਲੈਵਲ 'ਤੇ ਜੇ ਅਸੀਂ ਇਹਨੂੰ ਲਾਗੂ ਕਰ ਦਈਏ, ਸਾਡਾ ਅਸੀਂ ਕਹਿੰਦੇ ਹਾਂ ਕਿ ਹਿੰਦੁਸਤਾਨ ਇੱਕ ਫੁੱਲਾਂ ਦਾ ਗੁਲਦਸਤਾ ਹੈ। ਇਹਦਾ ਅਰਥ ਇਹ ਹੈ ਵੀ ਸਾਡੇ ਹਿੰਦੁਸਤਾਨ ਦੇ ਵਿੱਚ ਜਿਹੜੀ ਡਾਇਵਰਸਿਟੀ ਹੈ, ਵਿਭਿੰਨਤਾ ਹੈ ਜਿਹੜੀ ਨਾ, ਉਹ ਸਟੈਂਡ ਕਰਦੀ ਹੈ, ਉਹਦੇ ਬਾਵਜੂਦ ਵੀ ਅਸੀਂ ਇੱਕ ਹਾਂ। ਹੁਣ ਜੇਕਰ ਉਹ ਵਿਭਿੰਨਤਾ ਜਿਹੜੀ ਡਾਇਵਰਸਿਟੀ ਹੈ ਉਹ ਖਤਮ ਕਰਕੇ ਇੱਕ ਹੋਣਾ ਹੈ, ਫਿਰ ਇੰਨਾ ਸੌਖਾ ਨਹੀਂ, ਫਿਰ ਇਹ ਸੰਕਟ ਹੈ। ਮਤਲਬ ਜੇ ਆਪਾਂ ਕਹੀਏ ਚਿੱਟਾ ਰੰਗ, ਲਾਲ ਰੰਗ, ਪੀਲਾ ਰੰਗ, ਹਰਾ ਰੰਗ, ਕਾਲਾ ਰੰਗ, ਸਾਰੇ ਰਲਾ ਕੇ ਇੱਕ ਰੰਗ ਕਰ ਦਿਓ, ਇਹ ਇੰਨਾ ਸੌਖਾ ਕੰਮ ਨਹੀਂ ਹੈਗਾ, ਇਹ ਔਖਾ ਕੰਮ ਹੈ, ਕੰਪਲੀਕੇਟਡ ਹੈ। ਮੇਨਲੀ ਜਿਹੜਾ ਯੂਨੀਫਾਰਮ ਸਿਵਲ ਕੋਡ ਹੈ ਇਹ ਪੰਜ ਚੀਜ਼ਾਂ ਨਾਲ ਡੀਲ ਕਰਦਾ, ਜੇ ਮੈਂ ਮੋਟੇ ਰੂਪ 'ਚ ਕਹਾਂ, ਜਿਹਦੇ ਨਾਲ ਸਰੋਤੇ ਸਮਝ ਜਾਣ। ਵਿਆਹ ਤੇ ਡਾਈਵੋਰਸ, ਇਨਹੈਰੀਟੈਂਸ, ਇਨਹੈਰੀਟੈਂਸ ਅਸੀਂ ਕਹਿੰਦੇ ਹਾਂ ਜਿਵੇਂ ਪਿਤਾ ਪੁਰਖੀ ਜਿਹੜਾ ਸਾਡਾ ਸਿਸਟਮ ਚੱਲਦਾ ਉਹਦੇ ਵਿੱਚ ਸਾਨੂੰ ਕੀ ਪ੍ਰਾਪਤ ਹੋਊਗਾ, ਕੀ ਅਸੀਂ ਛੱਡਾਂਗੇ। ਇਸ ਤੋਂ ਬਿਨਾਂ ਅਡੋਪਸ਼ਨ ਤੇ ਸੁਕਸੈਸ਼ਨ, ਅਡੋਪਸ਼ਨ ਕਹਿੰਦੇ ਹਾਂ ਗੋਦ ਕਿਵੇਂ ਲੈਣਾ ਕਿਸੇ ਨੂੰ, ਸਕਸੈਸ਼ਨ ਕਹਿੰਦੇ ਹਾਂ ਕਿ ਜਦੋਂ ਵਿਰਾਸਤ ਦੀ ਵੰਡ ਹੋਣੀ ਹੈ ਉਹ ਵੰਡ ਕਿਵੇਂ ਹੋਣੀ ਹੈ, ਉਹ ਹਿੰਦੂ ਲਾ ਹੈ ਜਿਹੜਾ ਉਹ ਹੋਰ ਤਰ੍ਹਾਂ ਦੱਸਦਾ ਹੈ, ਜਿਹੜਾ ਮੁਸਲਿਮ ਲਾ ਹੈ ਉਹ ਹੋਰ ਤਰ੍ਹਾਂ ਦੱਸਦਾ ਹੈ। ਹਿੰਦੂ ਲਾ ਤੇ ਮੁਸਲਿਮ ਲਾ ਦੀ ਦਿੱਕਤ ਇਹ ਹੈ ਕਿ ਜਿਹੜੀਆਂ ਉਹਨਾਂ ਦੀਆਂ ਰਿਲੀਜੀਅਸ ਟ੍ਰੈਡੀਸ਼ਨ ਨੇ ਉਹਨਾਂ ਦੇ ਬੇਸ ਤੇ ਬਣਾਇਆ ਗਿਆ ਉਹ। ਇਸੇ ਕਰਕੇ ਅਸੀਂ ਬਹੁਤ ਵਾਰ ਸਿੱਖ ਵੀ ਮੰਗ ਕਰਦੇ ਨੇ ਕਿ ਸਿੱਖ ਮੈਰਿਜ ਐਕਟ ਵੱਖਰਾ ਹੋਣਾ ਚਾਹੀਦਾ ਹੈ। ਕਿਤੇ ਕਿਤੇ ਸਾਨੂੰ ਕਿਹਾ ਵੀ ਹੈ ਵੀ ਇਹ ਵੱਖਰਾ ਬਣ ਗਿਆ, ਲੇਕਿਨ ਹਾਲੇ ਉਹ ਬਣਿਆ ਨਹੀਂ ਉਸ ਕਿਸਮ ਨਾਲ। ਸੋ ਇਹਦੇ ਵਿੱਚ ਮੇਨ ਗੱਲਾਂ ਇਹ ਲਾ ਲਓ ਕਿ ਬਹੁਤ ਸਾਰੀਆਂ ਦਿੱਕਤਾਂ ਇਹ ਨੇ ਕਿ ਜਿਵੇਂ ਹਿੰਦੂ ਸਪੈਂਡਾ ਰਿਲੇਸ਼ਨ ਕਹਿੰਦੇ ਹਾਂ ਅਸੀਂ, ਜਿਹੜੀ ਪਿਤਾ ਪੁਰਖੀ ਵਿਰਾਸਤ ਆਉਂਦੀ ਹੈ, ਪਿਓ ਦੀ ਵਿਰਾਸਤ, ਜਦੋਂ ਪਿਓ ਦੀ ਮੌਤ ਤੋਂ ਬਾਅਦ ਚਾਰ ਭਾਈਆਂ ਵਿੱਚ ਵਿਰਾਸਤ ਬਰਾਬਰ ਵੰਡੀ ਜਾਂਦੀ ਹੈ। ਜੇਕਰ ਉਸ ਤੋਂ ਬਾਅਦ ਇੱਕ ਭਰਾ ਦੀ ਡੈਥ ਹੋ ਜਾਵੇ ਪਰੰਤੂ ਮਾਂ ਜਿਉਂਦੀ ਹੋਵੇ,
फिर मरण वाले का एक हिस्सा मां नूं चलिया जांदा है ते ओह मां दा हिस्सा फिर भाइयां दे बराबर वंडिया जांदा है। सो इस करके इदां दीआं टेढ़ियां गल्लां ने जां आपां उदाहरण दे तौर ते आपां बाली लंबी गल नहीं करदे, उदाहरण दे तौर ते आपां लईए कि विआह दी गल है। ਵਿਆਹ ਦੇ ਵਿੱਚ ਹਿੰਦੂ ਟ੍ਰੈਡੀਸ਼ਨਸ ਦੇ ਵਿੱਚ ਕੁਛ ਜਿਹੜੇ ਰਿਲੇਸ਼ਨ ਨੇ ਉਹ ਪ੍ਰੋਹਿਬਿਟਡ ਨੇ ਇਸ ਰਿਲੇਸ਼ਨ ਦੇ ਲਾਅ 'ਚ, ਜਿਵੇਂ ਮਾਂ ਨਾਲ ਵਿਆਹ ਨਹੀਂ ਹੋ ਸਕਦਾ, ਮਾਂ ਦੀ ਭੈਣ ਨਾਲ ਵਿਆਹ ਨਹੀਂ ਹੋ ਸਕਦਾ, ਪਿਓ ਦੀ ਭੈਣ ਨਾਲ ਵਿਆਹ ਨਹੀਂ ਹੋ ਸਕਦਾ, ਮਾਂ ਦੀ ਭੈਣ ਦੇ ਬੱਚਿਆਂ ਨਾਲ ਜਾਣੀ ਕਿ ਮਾਸੀ ਦੇ ਬੱਚਿਆਂ ਨਾਲ ਨਹੀਂ ਹੋ ਸਕਦਾ, ਚਾਚੇ ਦੇ ਬੱਚਿਆਂ ਨਾਲ ਨਹੀਂ ਹੋ ਸਕਦਾ, ਫੁੱਫੜ ਦੇ ਬੱਚਿਆਂ ਨਾਲ ਨਹੀਂ, ਭੂਆ ਦੇ ਬੱਚਿਆਂ ਨਾਲ ਨਹੀਂ ਹੋ ਸਕਦਾ। ਸੋ ਜਦੋਂ ਕਿ ਇਸਲਾਮ ਦੇ ਵਿੱਚ ਇਹਦੇ ਉਲਟ ਹੈ, ਇਸਲਾਮ ਦੇ ਵਿੱਚ ਜੇ ਆਪਦੀ ਸਕੀ ਸਿਸਟਰ ਨੂੰ ਛੱਡ ਕੇ ਬਾਕੀ ਸਾਰੇ ਰਿਲੇਸ਼ਨ 'ਚ ਵਿਆਹ ਕੀਤਾ ਜਾਵੇ ਤਾਂ ਉਹਨੂੰ ਪਵਿੱਤਰ ਸਮਝਿਆ ਜਾਂਦਾ ਬਲਕਿ। ਸੋ ਇੱਥੇ ਇੱਦਾਂ ਦੀਆਂ ਦਿੱਕਤਾਂ ਨੇ, ਜੇ ਇਹ ਕਾਨੂੰਨ ਆਪਾਂ ਲਾਗੂ ਕਰਦੇ ਹਾਂ ਆਪਾਂ ਕਹੀਏ ਇੰਨਾ ਸੌਖਾ ਨਹੀਂ। ਦੂਸਰਾ ਇਹਦੇ ਨਾਲ ਜਿਹੜੀ ਅਸੀਂ ਇੱਕ ਪਾਸੇ ਤਾਂ ਅੱਜ ਹੀ ਮੈਂ ਇੱਕ ਬਿਆਨ ਪੜ੍ਹ ਰਿਹਾ ਸੀ ਤੁਹਾਡਾ ਭੇਜਿਆ ਸੀ ਕਿ ਆਮ ਆਦਮੀ ਪਾਰਟੀ ਨੇ ਇਸ ਦੀ ਸਪੋਰਟ ਕਰਤੀ, ਅੱਗੇ ਤੁਸੀਂ ਕੁਐਸਚਨ 'ਚ ਲੈ ਲਿਓ ਜਿਹੜਾ ਕੋਈ ਕੁਐਸਚਨ ਲੈਣਾ ਹੋਊਗਾ। ਪਰੰਤੂ ਹੈਰਾਨੀ ਦੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਨੇ ਇਹਦੀ ਸਪੋਰਟ ਤਾਂ ਕਰਤੀ, ਪਰੰਤੂ ਇਹਨਾਂ ਗੱਲਾਂ 'ਤੇ ਉਹ ਜਵਾਬ ਦੇ ਸਕਣਗੇ? ਇਹਦੇ ਵਿੱਚ ਇਹ ਦਿੱਕਤ ਹੈ ਬਹੁਤ ਵੱਡੀ। ਇਸ ਕਰਕੇ ਇਹ ਵੱਡੇ ਵਿਚਾਰ ਦੀ ਮੰਗ ਕਰਦਾ। ਇੱਕ ਪਾਸੇ ਆਮ ਆਦਮੀ ਪਾਰਟੀ ਵੱਧ ਅਧਿਕਾਰਾਂ ਦੀ ਗੱਲ ਕਰਦੀ ਹੈ। ਮੰਨ ਲਓ ਇੱਕ ਸਟੇਟ ਵਿੱਚ ਬਹੁ ਗਿਣਤੀ ਦਾ ਹੋਰ ਧਰਮ ਹੈ, ਦੂਜੀ ਸਟੇਟ ਵਿੱਚ ਬਹੁ ਗਿਣਤੀ ਦਾ ਹੋਰ ਧਰਮ ਹੈ, ਤੇ ਇੱਥੇ ਵੱਧ ਅਧਿਕਾਰ ਕਿੱਥੇ ਜਾਣਗੇ ਸਟੇਟਾਂ ਦੇ? ਫਿਰ ਹੁਣ ਤਾਂ ਇਹ ਅਧਿਕਾਰ ਮਤਲਬ ਜਿਹੜੀ ਸਟੇਟ 'ਚ ਜਿਹੜਾ ਧਰਮ ਹੈ ਉਹ ਆਪਦੇ ਕਾਨੂੰਨ ਉਹਦੇ ਰੀਤੀ ਰਿਵਾਜ ਮੁਤਾਬਕ ਬਣਾ ਲੂ, ਦੂਜੀ ਸਟੇਟ ਉਹਦੇ ਮੁਤਾਬਕ ਬਣਾ ਲੂ। ਪਰੰਤੂ ਜਦੋਂ ਯੂਨੀਫਾਰਮ ਸਿਵਲ ਕੋਡ ਆ ਗਿਆ, ਸਾਰਿਆਂ ਲਈ ਇੱਕੋ ਹੀ ਕਾਨੂੰਨ ਆ ਗਿਆ, ਤਾਂ ਸਟੇਟਾਂ ਦੇ ਅਧਿਕਾਰਾਂ 'ਤੇ ਛਾਪਾ ਹੋਏਗਾ। ਇਹ ਵਿਦਇਨ ਦੀ ਸਟੇਟ ਜਿਹੜੀਆਂ ਸਟੇਟਾਂ ਨੇ ਉਹ ਇੰਡੀਪੈਂਡੈਂਟ ਨੇ, ਆਪਦੇ ਧਰਮ ਰੀਤੀ ਰਿਵਾਜ਼ਾਂ ਟ੍ਰੈਡੀਸ਼ਨਾਂ ਮੁਤਾਬਕ ਕੁਛ ਕਾਨੂੰਨ ਸਾਡੇ ਚੱਲ ਰਹੇ ਨੇ, ਚੱਲਦੇ ਰਹਿਣਗੇ। ਇਹ ਤੇ ਬਹੁਤ ਵਾਰ ਚਰਚਾ ਹੋ ਚੁੱਕੀ ਹੈ ਤੇ ਅਲਟੀਮੇਟਲੀ ਜਦੋਂ ਵੀ ਯੂਨੀਫਾਰਮ ਸਿਵਲ ਕੋਡ ਦੀ ਗੱਲ ਆਏਗੀ ਤਾਂ ਇੱਕੋ ਹੀ ਗੱਲ 'ਤੇ ਜ਼ੋਰ ਆਏਗਾ ਕਿ ਹਿੰਦੁਸਤਾਨ ਵਿੱਚ ਇਹ ਕਾਨੂੰਨ ਬਹੁ ਗਿਣਤੀ ਦੀ ਇੱਛਾ ਮੁਤਾਬਕ ਬਣੇਗਾ। ਤੇ ਜਦੋਂ ਬਹੁ ਗਿਣਤੀ ਦੀ ਇੱਛਾ ਮੁਤਾਬਕ ਬਣੇਗਾ ਤਾਂ ਘੱਟ ਗਿਣਤੀਆਂ ਇਸ ਤੇ ਰਿਵੋਲਟ ਕਰਨਗੀਆਂ। ਸੋ ਇਸ ਕਰਕੇ ਜੇਕਰ ਆਪਾਂ ਦੇਖੀਏ ਕਿ ਬਾਬਾ ਸਾਹਿਬ ਅੰਬੇਦਕਰ ਜਾਣ ਬੁੱਝ ਕੇ ਉਹਨਾਂ ਨੇ ਇਹ ਨਹੀਂ ਛੱਡਿਆ, ਇਹ ਜਾਣ ਬੁੱਝ ਕੇ ਸੋਚ ਵਿਚਾਰ ਕਰਕੇ ਉਸ ਵੇਲੇ ਇਹ ਲਾਗੂ ਨਹੀਂ ਕੀਤਾ। ਜੇਕਰ ਇਹ ਕਰਨਾ ਵੀ ਹੈ ਤਾਂ ਇਹਦਾ ਹੱਲ ਇਹ ਹੈ ਕਿ ਇਹ ਕੰਸੈਂਸਸ ਰਾਹੀਂ ਇੱਕ ਮਤ ਬਣਾ ਕੇ ਡਿਸਕਸ ਕਰਕੇ ਇਹਦੇ ਵਿੱਚ ਕੁਝ ਛੋਟਾਂ ਦੇ ਕੇ ਫਿਰ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਜੇਕਰ ਲਾਗੂ ਕਰੀਏ, ਅੱਛਾ ਫਿਰ ਤੁਸੀਂ ਦੇਖੋ ਬੀਜੇਪੀ ਹੀ ਕਿਉਂ ਚਾਹੁੰਦੀ ਹੈ ਇਹ ਕਾਨੂੰਨ? ਬੀਜੇਪੀ ਇਹ ਕਾਨੂੰਨ ਇਸ ਕਰਕੇ ਚਾਹੁੰਦੀ ਹੈ ਕਿ ਬਹੁਤ ਲੋਕਾਂ ਨੂੰ ਨਹੀਂ ਪਤਾ ਕਿ ਫਿਰ ਉਹ ਕਹਿਣਗੇ ਕਿ ਇਹ ਕਾਨੂੰਨ ਬਹੁ ਗਿਣਤੀ ਦੀਆਂ ਰੀਤੀ ਰਿਵਾਜ ਮੁਤਾਬਕ ਬਣਾਇਆ ਜਾਵੇ। ਆਟੋਮੈਟਿਕਲੀ ਜਿਹੜੀਆਂ ਘੱਟ ਗਿਣਤੀ ਦੇ ਰੀਤੀ ਰਿਵਾਜ ਨੇ, ਘੱਟ ਗਿਣਤੀ ਦੀਆਂ ਜਿਹੜੀਆਂ ਪਰੰਪਰਾਵਾਂ ਨੇ, ਜਿਹੜੀਆਂ ਟ੍ਰੈਡੀਸ਼ਨਸ ਨੇ, ਉਹਨਾਂ 'ਤੇ ਸੱਟ ਵੱਜੇਗੀ ਤੇ ਉਹ ਇੱਥੇ ਆਜ਼ਾਦੀ ਜਿਹੜੀਆਂ ਨਹੀਂ ਮਾਣ ਸਕਣਗੀਆਂ ਤੇ ਉਹਨਾਂ ਦਾ ਇਹ ਰੋਸ ਹੋਏਗਾ ਕਿ ਇਹ ਸਾਡੀ ਆਜ਼ਾਦੀ 'ਤੇ ਹਮਲਾ ਹੈ। ਹਿੰਦੁਸਤਾਨ ਦਾ ਸੰਵਿਧਾਨ ਦੁਨੀਆਂ ਦਾ ਵਿੱਚ ਵਿਅਕਤੀਗਤ ਆਜ਼ਾਦੀ 'ਤੇ ਦੇਣ ਲਈ ਅੱਛਾ ਮੰਨਿਆ ਜਾਂਦਾ ਹੈ ਤੇ ਇਹਦੇ ਵਿੱਚ ਸੰਵਿਧਾਨ ਦੇ ਵਿੱਚ ਵੱਡੀ ਪ੍ਰੋਬਲਮ ਆਏਗੀ। ਇਹ ਐਕਸੈਪਟੇਬਲ ਹੋਏਗਾ ਨਹੀਂ ਹੋਏਗਾ ਇਹ ਉਸ ਤੋਂ ਬਾਅਦ ਦੀ ਗੱਲ ਹੈ, ਪਰੰਤੂ ਇਸ ਤਰ੍ਹਾਂ ਕਿਸੇ ਵੀ ਕੀਮਤ 'ਤੇ ਲਾਗੂ ਨਹੀਂ ਹੋ ਸਕੇਗਾ। ਜਾਂ ਤਾਂ ਪਾਰਟੀਆਂ ਚਾਹੁੰਦੀਆਂ ਨੇ ਕਿ ਇਸ ਇਸ਼ੂ ਤੇ ਲੈ ਕੇ ਇੱਕ ਵਿਵਾਦ ਖੜਾ ਜਾਵੇ ਕੀਤਾ ਜਾਵੇ ਤੇ ਉਸ ਵਿਵਾਦ ਨੂੰ ਰਾਜਨੀਤਿਕ ਹਿੱਤਾਂ ਲਈ ਵਰਤਿਆ ਜਾਵੇ। ਸੋ ਇਸ ਤਰ੍ਹਾਂ ਮੈਨੂੰ ਲੱਗਦਾ ਹੈ ਮੋਟੇ ਰੂਪ 'ਚ ਜੇ ਸਰੋਤੇ ਸਮਝ ਸਕਣ ਇਹ ਗੱਲ ਹੈ ਅਸਲ ਦੇ ਵਿੱਚ। ਜਦੋਂ ਆਮ ਆਦਮੀ ਪਾਰਟੀ ਸਿਧਾਂਤਕ ਤੌਰ ਦੇ ਉੱਤੇ ਇਹਦੇ ਹੱਕ 'ਚ ਭੁਗਤਦੀ ਹੈ, ਇਹ ਲਫ਼ਜ਼ ਜਦੋਂ ਵਰਤਿਆ ਜਾਂਦਾ ਹੈ ਇਹਦੇ ਆਪਣੇ ਆਪ 'ਚ ਬਹੁਤ ਸਾਰੇ ਮਾਇਨੇ ਕੱਢੇ ਜਾਂਦੇ ਨੇ ਕਿ ਆਖਿਰ ਕਾਰਨ ਕੀ ਹੈ ਕਿ ਜਿੱਥੇ ਤਾਂ ਦੂਜੀਆਂ ਪਾਰਟੀਆਂ ਵਿਰੋਧ ਕਰ ਰਹੀਆਂ ਜਾਂ ਮੁਸਲਿਮ ਲੀਗ ਜਿਵੇਂ ਅਸੈਸੁਦੀਨ ਅਵੈਸੀ ਜਿਹੜੇ ਨੇ ਉਹ ਵੀ ਇਹਨੂੰ ਲੈ ਕੇ ਆਪਣੇ ਵਿਚਾਰ ਰੱਖ ਰਹੇ ਨੇ ਕਿ ਇਸ ਤਰ੍ਹਾਂ ਨਹੀਂ, ਤਾਂ ਫਿਰ ਇਹਦੇ ਵਿਚਾਲੇ ਆਮ ਆਦਮੀ ਪਾਰਟੀ ਦਾ ਸਿਧਾਂਤਕ ਤੌਰ 'ਤੇ ਕਹਿਣਾ ਜਾਂ ਇਹਦੇ ਹੱਕ ਵਿੱਚ ਆਉਣਾ ਜਾਂ ਉਸ ਤਰ੍ਹਾਂ ਦੀ ਗੱਲ ਕਰਨਾ,
ਇਹ ਆਪਣੇ ਆਪ ਚ ਸਵਾਲ ਕਈ ਤਰ੍ਹਾਂ ਦੇ ਸ਼ੰਕੇ ਵੀ ਖੜਾ ਕਰਦਾ ਹੈ ਕਿ ਜਿਵੇਂ ਪਹਿਲਾਂ ਵੀ ਸਵਾਲ ਉੱਠਦੇ ਨੇ ਕਿ ਇਹ ਉਹਨਾਂ ਦੇ ਹੱਕ ਵਿੱਚ ਭੁਗਤ ਜਾਂਦੇ ਨੇ ਜਾਂ ਬੀਜੇਪੀ ਦੇ ਹੱਕ। ਜਦੋਂ ਖੇਤੀ ਕਾਨੂੰਨ ਆਏ ਸੀ ਉਦੋਂ ਵੀ ਇੱਕ ਨੋਟੀਫਿਕੇਸ਼ਨ ਹੋਇਆ ਤਾਂ ਉਹਨਾਂ ਨੇ ਕਿਹਾ ਕਿ ਇਹ ਸਾਡੇ ਹੱਥ ਵਸ ਨਹੀਂ, ਇਹ ਕੇਂਦਰ ਨੇ ਕੀਤਾ, ਤਾਂ ਹੁਣ ਫਿਰ ਇਹੀ ਸਵਾਲ ਉੱਠੇ ਨੇ ਕਿ ਇਹਦਾ ਕੀ ਕਾਰਨ ਮੰਨਿਆ ਜਾਏ। ਇਹਦਾ ਮੋਟੇ ਰੂਪ ਚ ਮੈਂ ਕਾਰਨ ਮੰਨਦਾ, ਰਾਜਨੀਤਿਕ ਤੌਰ ਤਾਂ ਦੋਸ਼ ਇਹ ਲਾਉਂਦੇ ਹੈ ਕਿ ਇਹ ਉਹਨਾਂ ਬੀਜੇਪੀ ਦੀ ਬੀ ਪਾਰਟੀ ਹੈ, ਪਰੰਤੂ ਮੈਂ ਇਹ ਦੋਸ਼ ਨਹੀਂ ਲਾਉਂਦਾ। ਮੈਂ ਇਹਨੂੰ ਏਦਾਂ ਸਮਝਦਾ ਕਿ ਬੀਜੇਪੀ ਦਾ ਵੋਟ ਬੈਂਕ ਤੇ ਆਮ ਆਦਮੀ ਪਾਰਟੀ ਦਾ ਵੋਟ ਬੈਂਕ ਹਿੰਦੁਸਤਾਨ ਦੀ ਜਿਹੜੀ ਬਹੁਗਿਣਤੀ ਕਮਿਊਨਿਟੀ ਹੈ ਉਹ ਹੈ। ਇਹੀ ਕਾਰਨ ਸੀਗਾ ਕਿ ਜਦੋਂ ਆਪਣੇ ਕੀ ਸੀ, ਕਿਹੜਾ ਬਾਗ ਸੀ ਉਹ ਜਿਹੜਾ ਅੰਦੋਲਨ ਚੱਲਿਆ ਸੀ, ਸ਼ਾਹੀਨ ਬਾਗ, ਸ਼ਾਹੀਨ ਬਾਗ ਦਾ ਜਦੋਂ ਅੰਦੋਲਨ ਚੱਲਿਆ ਉਹ ਇੱਕ ਕਮਿਊਨਿਟੀ ਦਾ ਸੀ। ਤੁਸੀਂ ਦੇਖਿਆ ਹੋਏਗਾ ਕਿ ਕੇਜਰੀਵਾਲ ਦੇ ਮੂੰਹੋਂ ਇੱਕ ਸ਼ਬਦ ਨਹੀਂ ਸਰਿਆ ਉਸ ਅੰਦੋਲਨ ਬਾਰੇ। ਤੇ ਹੁਣ 370 ਧਾਰਾ ਦੀ ਗੱਲ ਆਈ, ਧਾਰਾ 370 ਭਾਵੇਂ ਇੱਕ ਸਟੇਟ ਦੇ ਅਧਿਕਾਰਾਂ ਦੀ ਗੱਲ ਸੀ, ਉਹਦੇ ਅਧਿਕਾਰ ਘਟਾਉਣਾ ਸੀ। ਮੈਂ ਇਸ ਗੱਲ 'ਚ ਨਹੀਂ ਪੈਂਦਾ ਉਹ ਅਧਿਕਾਰ ਘਟਾਉਣਾ ਵਾਜਬ ਸੀ ਜਾਂ ਨਾ ਵਾਜਬ ਸੀ, ਮੈਂ ਇਹ ਗੱਲ 'ਤੇ ਵਿਚਾਰ ਨਹੀਂ ਕਰ ਰਿਹਾ, ਪਰੰਤੂ ਇਸ ਦਾ ਪ੍ਰਭਾਵ ਇੱਕ ਵਿਸ਼ੇਸ਼ ਕਮਿਊਨਿਟੀ 'ਤੇ ਪੈ ਰਿਹਾ ਸੀ ਅਤੇ ਇਹੀ ਪ੍ਰਭਾਵ ਦਿੱਤਾ ਗਿਆ ਕਿ ਅਸੀਂ ਉਸ ਵਿਸ਼ੇਸ਼ ਕਮਿਊਨਿਟੀ ਦੇ ਵਿਰੁੱਧ ਹਾਂ। ਅਤੇ ਉਸ 'ਤੇ ਕੇਜਰੀਵਾਲ ਜੀ ਨੇ ਸਭ ਤੋਂ ਪਹਿਲਾਂ ਜਿਹੜੀ ਸਾਡੀ ਸ਼ਾਸਤ ਪਾਰਟੀ ਹੈ ਬੀਜੇਪੀ ਉਹਦੀ ਸਪੋਰਟ ਕੀਤੀ। ਅਤੇ ਹੁਣ ਇਸ ਇਸ਼ੂ 'ਤੇ ਇੱਕ ਪਾਸੇ ਤਾਂ ਕੇਜਰੀਵਾਲ ਇਹ ਲੌਜਿਕ ਲੈ ਰਹੇ ਨੇ ਕਿ ਜੇਕਰ ਕਾਂਗਰਸ ਸਾਡੇ ਅਧਿਆਦੇਸ਼ ਦਾ ਜਿਹੜਾ ਸਾਡੇ ਖਿਲਾਫ ਕੇਂਦਰੀ ਸਰਕਾਰ ਨੇ ਕੀਤਾ ਹੈ, ਸਾਡੇ ਖਿਲਾਫ ਤੋਂ ਭਾਵ ਦਿੱਲੀ ਸਰਕਾਰ ਖਿਲਾਫ, ਜੇਕਰ ਉਹਦਾ ਸਪੋਰਟ ਨਹੀਂ ਕਰਦੇ ਤਾਂ ਅਸੀਂ ਏਕਤਾ ਦੇ ਵਿੱਚ ਜਾਣ ਨੂੰ ਤਿਆਰ ਨਹੀਂ। ਪਰੰਤੂ ਇਸ ਮੁੱਦੇ 'ਤੇ ਕਿਤੇ ਨਹੀਂ ਦੇਖਿਆ ਕਿ ਅਸੀਂ ਵਿਰੋਧੀ ਧਿਰਾਂ ਨੂੰ ਕੰਸਲਟ ਕੀਤਾ ਜਾਂ ਨਹੀਂ ਕੀਤਾ, ਚੁੱਪ ਕਰਕੇ ਉਹਨਾਂ ਨੇ ਬਿਆਨ ਦੇ ਤਾ ਕਿ ਅਸੀਂ ਇਹਦੀ ਸਪੋਰਟ ਕਰਦੇ ਹਾਂ। ਮੈਨੂੰ ਇਹ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਵੋਟਰ ਹੈ ਉਹ ਵੋਟਰ ਵੀ ਕਿਤੇ ਨਾ ਕਿਤੇ ਹਿੰਦੁਸਤਾਨ ਦੀ ਮਿਨੋਰਿਟੀ ਕਮਿਊਨਿਟੀ ਵਾਲਾ ਵੋਟਰ ਹੈ, ਉਹ ਆਪਣੇ ਵੋਟਰ ਨੂੰ ਇੰਟੈਕਟ ਰੱਖਣ ਲਈ, ਸੰਭਾਲਣ ਲਈ, ਕਿਉਂਕਿ ਆਮ ਆਦਮੀ ਪਾਰਟੀ ਦੀ ਹੋਂਦ ਇੱਕ ਸਥਿਤੀ ਦੇ ਵਿੱਚੋਂ ਆ ਗਈ, ਉਹਨਾਂ ਦੇ ਕੰਮਕਾਰ ਇਹ ਪਰਸੈਪਸ਼ਨ ਬਣੀ ਕਿ ਰੈਲੇਟਿਵਲੀ ਉਹ ਬਾਕੀ ਪਾਰਟੀਆਂ ਨਾਲੋਂ ਵੱਖਰੇ ਨੇ, ਇਸ ਕਰਕੇ ਉਹ ਦੁਬਾਰਾ ਵੀ ਜਿੱਤ ਗਏ। ਪਰੰਤੂ ਹਾਲੇ ਤੱਕ ਉਹਦਾ ਆਰਗੇਨਾਈਜੇਸ਼ਨਲ ਢਾਂਚਾ ਹੈ, ਜਿਹੜਾ ਜਥੇਬੰਦਕ ਢਾਂਚਾ ਹੈ, ਉਹ ਬਹੁਤ ਖੜਾ ਨਹੀਂ ਹੋ ਪਾਇਆ। ਉਹਨਾਂ ਦੀ ਇਹ ਮੋਹਰ ਨਹੀਂ ਲੱਗੀ ਕਿ ਆਹ ਵੋਟ ਬੈਂਕ ਜਾਂ ਆਹ ਪੋਕਟ ਉਹਨਾਂ ਦੀ ਪੱਕੀ ਵੋਟ ਹੈ, ਇਸ ਕਰਕੇ ਉਹ ਆਪਣੇ ਵੋਟ ਨੂੰ ਇੰਟੈਕਟ ਰੱਖਣ ਲਈ ਮੇਰੇ ਖਿਆਲ ਮੁਤਾਬਕ, ਮੇਰੀ ਜੋ ਸਮਝ ਆ ਉਹਦੇ ਮੁਤਾਬਕ, ਉਹਨੂੰ ਕੰਟੈਕਟ ਰੱਖਣ ਲਈ, ਉਹਨੂੰ ਆਪਦੇ ਪਾਸ ਰੱਖਣ ਲਈ ਏਦਾਂ ਦੀਆਂ ਚਾਲਾਂ ਚੱਲ ਰਹੇ ਨੇ। ਅਦਰਵਾਈਜ਼ ਆਮ ਆਦਮੀ ਪਾਰਟੀ ਨੂੰ ਵਿਰੋਧੀ ਧਿਰ ਤੋਂ ਵੀ ਖਤਰਾ ਰਹੇਗਾ ਅਤੇ ਸੱਤਾ ਧਿਰ ਪਾਰਟੀ ਹੈ ਜਿਹੜੀ ਬੀਜੇਪੀ ਉਸ ਤੋਂ ਵੀ ਖਤਰਾ ਰਹੇਗਾ। ਇਸ ਕਰਕੇ ਉਹਨਾਂ ਦਾ ਭਵਿੱਖ, ਜਦੋਂ ਉਹਨਾਂ ਨੂੰ ਲੱਗਦਾ ਹੈ ਵੀ ਇਸ ਤਰ੍ਹਾਂ ਕੁਛ ਸਾਡੇ ਵੋਟ 'ਤੇ ਹਮਲਾ ਨਾ ਹੋ ਜਾਵੇ, ਉਹ ਏਦਾਂ ਦੀ ਅਗਾਂਹ ਵੱਧ ਕੇ ਚੱਕਵੀਂ ਸਟੇਟਮੈਂਟ ਦੇ ਕੇ, ਜਿਹਨੂੰ ਮੈਂ ਕਹੂੰਗਾ ਮਾਰਕੇਵਾਦ ਸਟੇਟਮੈਂਟ ਕਹਿੰਦੇ ਹਾਂ ਅਸੀਂ ਇਹਨੂੰ, ਮਾਰਕੇਵਾਦ ਸਟੇਟਮੈਂਟ ਦੇ ਕੇ ਉਹ ਇਹ ਸਾਬਤ ਕਰਨਾ ਚਾਹੁੰਦਾ ਹੈ ਕਿ ਉਸ ਕਮਿਊਨਿਟੀ ਦੇ ਸਭ ਤੋਂ ਵੱਡੇ ਰਖਵਾਲੇ ਅਸੀਂ ਹਾਂ। ਮੈਨੂੰ ਇਹ ਜਾਪਦਾ ਜੀ। ਪ੍ਰੋਫੈਸਰ, ਤੁਸੀਂ ਦੇਖਿਆ ਹੋਣਾ ਕਿ ਪ੍ਰਧਾਨ ਮੰਤਰੀ ਸਾਹਿਬ ਅਮੈਰੀਕਾ ਫੇਰੀ ਤੇ ਗਏ, ਉੱਥੇ ਇੱਕ ਪੱਤਰਕਾਰ ਨੇ ਇਹਨਾਂ ਹਾਲਾਤਾਂ ਨੂੰ ਲੈ ਕੇ ਜੋ ਭਾਰਤ ਵਿੱਚ ਘੱਟ ਗਿਣਤੀਆਂ ਨੂੰ ਲੈ ਕੇ ਹੋ ਰਿਹਾ ਜਾਂ ਹੋਰ ਜੋ ਵੀ ਡੈਮੋਕ੍ਰੇਸੀ ਨੂੰ ਲੈ ਕੇ ਲੋਕਤੰਤਰ ਦੀ ਗੱਲ ਜਿਹੜੇ ਦਾਅਵੇ ਕੀਤੇ ਜਾਂਦੇ ਨੇ ਉਹਦੀ ਹਵਾ ਕੱਢੀ, ਉਹਨਾਂ ਨੇ ਸਵਾਲ ਪੁੱਛਿਆ ਤੇ ਉਸ ਤੋਂ ਬਾਅਦ ਉਸ ਪੱਤਰਕਾਰ ਨੂੰ ਟ੍ਰੋਲ ਕਰ ਦਿੱਤਾ ਗਿਆ। ਇੰਨਾ ਆ ਕਿ ਵਾਈਟ ਹਾਊਸ ਜਿਹੜਾ ਆ ਉੱਥੋਂ ਦੇ ਅਮੈਰੀਕਾ ਦੇ ਜਿੰਨੇ ਜਰਨਲਿਜ਼ਮ ਦੇ ਨਾਲ ਜੁੜੇ ਨੇ ਉਹਨਾਂ ਸਾਰਿਆਂ ਨੇ ਇਹਦੇ ਹੱਕ ਦੇ ਵਿੱਚ ਭੁਗਤੇ ਨੇ ਕਿ ਨਹੀਂ ਇਸ ਤਰ੍ਹਾਂ ਤੁਸੀਂ ਇੱਕ ਪੱਤਰਕਾਰ ਦੀ ਆਵਾਜ਼ ਨੂੰ ਦਬਾ ਨਹੀਂ ਸਕਦੇ, ਇਹ ਲੋਕਤੰਤਰ ਦੀ ਗੱਲ ਕਰਦੇ ਨੇ। ਜਦੋਂ ਹੁਣ ਇਹ ਹਾਲਾਤ ਵੀ ਪੈਦਾ ਹੋ ਗਏ, UCC ਨੂੰ ਬਹੁਤ ਵੱਡੇ ਪੱਧਰ ਤੇ ਰੱਖਿਆ ਜਾ ਰਿਹਾ, ਤਾਂ ਇੱਕ ਪਾਸੇ ਵਿਰੋਧੀ ਧਿਰਾਂ ਦੀ ਏਕਤਾ, ਦੂਜੇ ਪਾਸੇ ਮਣੀਪੁਰ ਦੇ ਵਿੱਚ ਜਿਹੋ ਜਿਹੇ ਹਾਲਾਤ ਬਣੇ ਹੋਏ ਨੇ, ਤੇ ਤੀਜੇ ਪੰਨੇ ਜਦੋਂ ਇਹੋ ਜਿਹਾ ਮੁਹਾਜ ਖੜਾ ਕਰ ਦਿੱਤਾ ਜਾਂਦਾ, ਕੀ ਇਹ ਸਾਰਾ ਕੁਝ ਅਸਲ ਮੁੱਦੇ, ਜਿਵੇਂ ਕਿ ਕਾਂਗਰਸ ਨੇ ਕਿਹਾ ਕਿ ਅਸਲ ਮੁੱਦੇ ਤੋਂ ਧਿਆਨ ਭਟਕਾਇਆ ਜਾ ਰਿਹਾ, ਜੋ ਅਮੈਰੀਕਾ ਦੀ ਫੇਰੀ ਦੇ ਵਿੱਚ ਹੋਇਆ ਕਹਿੰਦੇ ਉਹ ਤੋਂ ਕੁਝ ਹਾਸਲ ਤਾਂ ਹੋਇਆ ਨੀ, ਇਹ ਨਮੋਸ਼ੀ ਚੱਲਣੀ ਪਈ ਉਸ ਸਵਾਲ ਨੂੰ ਲੈ ਕੇ। ਮੈਂ ਚਾਹਾਂਗਾ ਕਿ ਤੁਸੀਂ ਉਸ ਸਵਾਲ ਦੇ ਉੱਤੇ ਚਰਚਾ ਅੱਗੇ ਤੋਰਿਓ, ਤੇ ਨਾਲੋ ਨਾਲ ਅਸੀਂ ਮਣੀਪੁਰ ਹਿੰਸਾ ਦੀ ਵੀ ਗੱਲ ਕਰਾਂਗੇ ਕਿ ਉਹਦੇ ਤੋਂ ਕਿਵੇਂ ਧਿਆਨ ਭਟਕਾਇਆ ਜਾ ਰਿਹਾ। 2 ਮਹੀਨੇ ਹੋ ਗਏ ਉੱਥੇ ਲਗਾਤਾਰ ਕਤਲੇਆਮ, ਇਹ ਕਹਿੰਦੇ ਕਿ ਕੰਟਰੋਲ ਕਰ ਲਿਆ, ਗ੍ਰਹਿ ਮੰਤਰੀ ਅਮਿਤ ਸ਼ਾਹ ਉੱਥੇ ਗਏ ਜਾ ਕੇ ਬੈਠੇ, ਰਾਹੁਲ ਗਾਂਧੀ ਹੋਰੀ ਜਾ ਰਹੇ ਨੇ ਉੱਥੇ, ਪ੍ਰਧਾਨ ਮੰਤਰੀ ਸਾਹਿਬ ਨੇ ਉੱਚ ਪੱਧਰੀ ਮੀਟਿੰਗ ਸੱਦੀ, ਪਰ ਫਿਰ ਵੀ ਉਸਦਾ ਹੱਲ ਕੋਈ ਨਜ਼ਰ ਨਹੀਂ ਆਉਂਦਾ, ਭਾਵੇਂ ਕਿ ਬਾਹਰ ਜਾ ਕੇ ਕਹਿੰਦੇ ਨੇ
ਕਿ ਮੁਸਲਿਮ ਧਿਰੇ ਦਾ ਇੱਕ ਉਹ ਧੜਾ ਜਿਹੜਾ ਮੁਸਲਮਾਨਾਂ ਦੇ ਵਿੱਚ ਜਿਨ੍ਹਾਂ ਦੇ ਅਸੀਂ ਹੱਕ ਵਿੱਚ ਭੁਗਤ ਰਹੇ ਹਾਂ, ਜਿਨ੍ਹਾਂ ਨੂੰ ਕਹਿੰਦੇ ਸੁਣਿਆ ਨਹੀਂ ਗਿਆ ਹੁਣ ਤੱਕ। ਸੁਖਵਿੰਦਰ ਇਹ ਗੱਲ ਤੁਹਾਡੀ ਠੀਕ ਹੈ, ਪਰ ਮੈਨੂੰ ਇਹ ਨਹੀਂ ਲੱਗਦਾ ਵੀ ਇਹ ਧਿਆਨ ਭਟਕਾਉਣ ਵਾਲੀ ਗੱਲ ਹੈ ਜਿਹੜੀ ਨਾ, ਇਹ ਛੋਟੀ ਹੈ। ਇਹ ਇਲੈਕਸ਼ਨ ਈਅਰ ਹੈ, ਹਾਲਾਤ ਇਹ ਨੇ ਕਿ ਚੋਣ ਦਾ ਸਾਲ ਹੈ। ਧਿਆਨ ਭਟਕਾਉਣਾ ਤਾਂ ਉਦੋਂ ਹੁੰਦਾ ਹੈ ਜਦੋਂ ਹਾਲਾਤ ਨੋਰਮਲ ਹੋਣ, ਸਾਡੇ ਵਿਰੁੱਧ ਚਰਚਾ ਹੁੰਦੀ ਹੋਵੇ, ਉਹ ਚਰਚਾ ਨੂੰ ਗੇੜ ਦੇ ਕੇ ਆਪਾਂ ਹੋਰ ਪਾਸੇ ਲੈ ਕੇ ਜਾਈਏ। ਹੁਣ ਮੈਨੂੰ ਲੱਗਦਾ ਧਿਆਨ ਭਟਕਾਉਣਾ ਛੋਟੀ ਗੱਲ ਰਹਿ ਗਈ। ਇਹ ਜਿਹੜਾ ਸਾਲ ਹੈ ਇਹ ਜਾਂ ਤੇ ਪ੍ਰਾਪਤੀਆਂ ਗਣਾਉਣੀਆਂ ਪੈਣਗੀਆਂ, ਤੇ ਵਿਰੋਧੀ ਧਿਰ ਵੱਲੋਂ ਤੁਹਾਡੀਆਂ ਜਿਹੜੀਆਂ ਅਸਫਲਤਾਵਾਂ ਨੇ, ਫੇਲੂਅਰਸ ਨੇ, ਉਹ ਗਿਣਾਏ ਜਾਣਗੇ। ਸੋ ਇਸ ਸਿਚੁਏਸ਼ਨ ਦੇ ਵਿੱਚ ਜੇਕਰ ਕੋਈ ਆਪਣੇ ਪਿਛਲੀ ਜਿਹੜੀ ਘਟਨਾ ਹੋਈ ਸੀ ਕਸ਼ਮੀਰ 'ਚ ਇਲੈਕਸ਼ਨ ਦੇ ਸਮੇਂ, ਜਾਂ ਤਾਂ ਉੱਦਾਂ ਦੀ ਘਟਨਾ ਹੋ ਜੇ, ਜਾਂ ਕੋਈ ਨਵਾਂ ਸਿਰਜਣਾ ਇੱਦਾਂ ਦੀ ਸਿਰਜੀ ਜਾਵੇ ਕਿ ਕੋਈ ਦੰਗੇ ਫਸਾਦ ਹੋ ਜਾਣ, ਵਰਨਾ ਪ੍ਰਾਪਤੀਆਂ ਦੇ ਸਿਰ ਤੇ ਇਲੈਕਸ਼ਨ ਜਿੱਤੀ ਨਹੀਂ ਜਾਣੀ। ਜਿਹੜਾ ਕੁਛ ਦਿਖਾਇਆ ਗਿਆ ਸੀ ਜਾਣ ਵੇਲੇ ਕਿ ਜੀ ਸਟੇਟ ਗੈਸਟ ਦੇ ਤੌਰ ਤੇ ਪ੍ਰਧਾਨ ਮੰਤਰੀ ਜੀ, ਅਮਰੀਕਾ ਜਿਹੜਾ ਸਭ ਤੋਂ ਮਹਾਨ ਦੇਸ਼ ਹੈ, ਉਸ ਦੇ ਸਟੇਟ ਗੈਸਟ ਬਣ ਕੇ ਜਾ ਰਹੇ ਨੇ, ਇਹ ਪ੍ਰਾਪਤੀ ਵਾਲੀ ਗੱਲ ਸੀ। ਔਰ ਉਹ ਵਾਰ ਵਾਰ ਇਹ ਕਹਿ ਰਹੇ ਸੀ ਜੀ ਇਹ ਬਹੁਤ ਵੱਡੀ ਗੱਲ ਹੈ, ਪਰੰਤੂ ਜਿਹੜਾ ਉੱਥੋਂ ਦੇ ਸੈਨੇਟਰ ਕਹਿ ਦਿੰਦੇ ਹਾਂ ਅਸੀਂ ਜਾਂ ਮੈਂਬਰ ਪਾਰਲੀਮੈਂਟਸ ਨੇ ਇਕੱਠੇ ਹੋ ਕੇ ਜਿਹੜਾ ਇੱਕ ਇਹ ਕਿਹਾ ਆਪਣੇ ਰਾਸ਼ਟਰਪਤੀ ਤੇ ਜ਼ੋਰ ਪਾਇਆ ਕਿ ਮੋਦੀ ਜੀ ਨੂੰ ਇਹ ਜਿਹੜੀ ਅਸਹਿਣਸ਼ੀਲਤਾ ਹੈ, ਘੱਟ ਗਿਣਤੀਆਂ ਤੇ ਜਿਹੜੇ ਹਮਲੇ ਨੇ ਉਹਨਾਂ ਦੇ ਸੰਬੰਧ 'ਚ ਸਵਾਲ ਕੀਤੇ ਜਾਣ, ਉਸ ਨੇ ਉਹ ਸਾਰੇ ਦੀ ਫੂਕ ਕੱਢਤੀ। ਜਿਹੜਾ ਇਹ ਵਾਰ ਵਾਰ ਇੱਥੇ ਮੀਡੀਆ 'ਚ ਪ੍ਰਚਾਰ ਹੋ ਰਿਹਾ ਸੀ ਨਾ ਕਿ ਬਹੁਤ ਵੱਡੀ ਪ੍ਰਾਪਤੀ ਹੈ ਜੀ, ਉਹਨੂੰ ਸਟੇਟ ਗੈਸਟ ਦੇ ਤੌਰ 'ਤੇ ਟ੍ਰੀਟ ਕੀਤਾ ਜਾ ਰਿਹਾ ਸਾਡੇ ਪ੍ਰਧਾਨ ਮੰਤਰੀ ਨੂੰ, ਉਹ ਚੰਗੀ ਗੱਲ ਸੀ। ਪਰੰਤੂ ਇਹ ਵੀ ਪਹਿਲੀ ਵਾਰ ਹੋਇਆ ਕਿ ਜਦੋਂ ਕੋਈ ਕਿਸੇ ਦੇਸ਼ ਦਾ ਪ੍ਰੀਮੀਅਰ ਕਹਿ ਦਿੰਦੇ ਹਾਂ ਅਸੀਂ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਅਮਰੀਕਾ 'ਚ ਪਹੁੰਚੇ, ਇਹ ਪਹਿਲੀ ਵਾਰ ਹੋਇਆ ਕਿ ਇੰਨੀ ਵੱਡੀ ਗਿਣਤੀ 'ਚ ਮੈਂਬਰ ਪਾਰਲੀਮੈਂਟ ਉੱਥੇ ਸਵਾਲ ਉਠਾਉਣ ਕਿ ਜੀ ਇਸ ਬੰਦੇ ਦਾ ਲੋਕਤੰਤਰ ਦੇ ਵਿੱਚ ਵਿਸ਼ਵਾਸ ਨਹੀਂ, ਇਹਦੀਆਂ ਨੀਤੀਆਂ ਲੋਕਤੰਤਰ ਮਾਰੂ ਨੇ, ਇਸ ਕਰਕੇ ਇਹਨੂੰ ਇਹ ਸਵਾਲ ਹੋਣੇ ਚਾਹੀਦੇ ਨੇ। ਔਰ ਇਸੇ ਮਜਬੂਰੀ 'ਚ ਜੋ ਮੀਡੀਆ 'ਚ ਪੜ੍ਹ ਰਹੇ ਹਾਂ, ਪਹਿਲੀ ਵਾਰੀ ਇੱਕ ਪ੍ਰੈਸ ਕਾਨਫਰੰਸ ਫੇਸ ਕੀਤੀ, ਉੱਥੇ ਸ਼ਰਤਾਂ ਲਗਾਈਆਂ ਗਈਆਂ ਕਿ ਇੱਕ ਦੋ ਪੱਤਰਕਾਰ ਜਿਹੜੇ, ਇੱਕ ਉਸ ਕੰਟਰੀ ਦਾ ਇੱਕ ਉਸ ਕੰਟਰੀ ਦਾ, ਉਹ ਸਵਾਲ ਕਰੇਗਾ ਜਾਂ ਉਸ ਨੇਸ਼ਨ ਦਾ ਕਹਿ ਲਓ, ਤੇ ਉਹ ਸਵਾਲ ਵਿੱਚ ਵੀ ਮੋਦੀ ਜੀ ਫਸਦੇ ਦਿਖੇ, ਸਫੀਸ਼ੀਐਂਟ ਜਵਾਬ ਨਹੀਂ ਦੇ ਸਕੇ। ਮੀਡੀਆ ਵਿੱਚ ਵਾਰ ਵਾਰ ਆ ਰਿਹਾ ਕਿ ਮੋਦੀ ਜੀ ਪਾਣੀ ਪੀਂਦੇ ਦਿਖੇ, ਠੀਕ ਹੈ ਜੀ। ਸੋ ਇਸ ਕਰਕੇ ਉਹ ਪ੍ਰਾਪਤੀ ਦੀ ਥਾਂ ਫੇਲੂਅਰ 'ਚ ਬਦਲ ਗਈ। ਸਾਡੇ ਕੋਲ ਜਦੋਂ ਕੋਈ ਪ੍ਰਾਪਤੀ ਗਣਾਉਣ ਨੂੰ ਨਹੀਂ, ਤਾਂ ਫਿਰ ਮੈਨੂੰ ਇਹ ਲੱਗਦਾ ਹੈ ਕਿ ਇਹ ਧਿਆਨ ਭਟਕਾਉਣ ਵਾਲੀ ਗੱਲ ਨਹੀਂ, ਇਹ ਵੋਟਰ ਨੂੰ ਇੱਕ ਨਵਾਂ ਏਜੰਡਾ ਦੇਣ ਵਾਲੀ ਗੱਲ ਹੈ, ਤਾਂ ਕਿ ਸਾਡਾ ਵੋਟਰ ਇੰਟੈਕਟ ਰਹਿ ਸਕੇ। ਧਿਆਨ ਭਟਕਾਉਣਾ ਮੇਰੇ ਮੁਤਾਬਕ ਇਸ ਤੋਂ ਛੋਟਾ ਲੈਵਲ ਹੈ, ਉਹ ਉਸ ਤੋਂ ਹੁਣ ਅੱਗੇ ਲੱਗ ਗਈ ਗੱਲ। ਇਹ ਮੈਨੂੰ ਲੱਗਦਾ ਕਿ ਇਸ ਇਸ਼ੂ ਤੇ ਤਾਂ ਕਿ ਜਿਹੜੀਆਂ ਦੂਜੀਆਂ ਕਮਿਊਨਿਟੀਜ਼ ਨੇ ਉਹ ਰਿਐਕਟ ਕਰਨ, ਉਹ ਗਲਤੀ ਨਾ ਕਰ ਲੈਣ, ਹਿੰਸਾ ਨਾ ਹੋ ਜਾਵੇ। ਜੇਕਰ ਉਹ ਹਿੰਸਾ ਹੋ ਜਾਂਦੀ ਹੈ ਤਾਂ ਹੋ ਸਕਦਾ ਹੈ ਆਪਣੀ ਤਾਕਤ ਦੇ ਬਲ ਤੇ ਸਰਕਾਰ ਇਸ ਤਰ੍ਹਾਂ ਦਾ ਜਿਹੜਾ ਚਿਹਰਾ ਮੋਹਰਾ ਬਣਾ ਕੇ ਪਿਕਚਰ ਦਾ ਪੇਸ਼ ਕਰੇ, ਤਾਂ ਕਿ ਉਹ ਇੱਕ ਮਜੋਰਿਟੀ ਕਮਿਊਨਿਟੀ ਨੂੰ ਅਪੀਲ ਕਰੇ ਤੇ ਉਸ ਅਡੰਬਰ ਦੇ ਥੱਲੇ ਮਾਈਨੋਰਿਟੀ ਕਮਿਊਨਿਟੀ ਦੀਆਂ ਵੋਟਾਂ ਲੈ ਸਕੇ। ਇਹ ਇਸ ਤੋਂ ਵੀ ਅੱਗੇ ਆ ਸਕੇਗਾ ਕਿ ਇਹ ਨਾਰਾ ਵੀ ਦਿੱਤਾ ਜਾ ਸਕਦਾ ਹੈ ਕਿ ਹਿੰਦੁਸਤਾਨ ਵਿੱਚ ਜਿਹੜੀ ਰਾਸ਼ਟਰਪਤੀ ਵਾਲੀ ਪ੍ਰੈਜ਼ੀਡੈਂਸ਼ੀਅਲ ਫਾਰਮ ਆਫ ਗਵਰਨਮੈਂਟ ਕਹਿੰਦੇ ਸੀ ਕਿ ਉਹ ਹੋਵੇ, ਉਹਦਾ ਕਾਰਨ ਵੀ ਇਹੀ ਹੈ ਕਿ ਤਾਂ ਕਿ ਉੱਥੇ ਜੇ ਉਹ ਨਾਰਾ ਲੱਗ ਜੇ, ਫਿਰ ਸਟੇਟਾਂ ਦੇ ਵਿੱਚ ਜਿਹਦੀ ਮਰਜ਼ੀ ਸਰਕਾਰ ਬਣੇ, ਕੇਂਦਰ ਦੇ ਵਿੱਚ RSS ਦੀ ਪੱਕੀ ਸਰਕਾਰ ਬਣਨ ਦੀ ਸੰਭਾਵਨਾ ਵੱਧ ਜਾਏਗੀ। ਮੇਰੇ ਖਿਆਲ ਮੁਤਾਬਕ ਇਹ ਚਾਲ ਹੈ, ਮੈਂ ਇਹਨੂੰ ਧਿਆਨ ਭਟਕਾਉਣਾ ਨਹੀਂ ਮੰਨਦਾ, ਮੈਂ ਇਹਨੂੰ ਬਹੁਤ ਹੀ ਕੋਝੀ ਤੇ ਸਮਝੀ ਸੋਚੀ ਸਾਲ ਚਾਲ ਸਮਝਦਾ, ਜਿਹਦੇ ਨਾਲ ਇਹਨਾਂ ਨੂੰ ਲੱਗ ਰਿਹਾ ਹੈ ਕਿ 2024 ਵਿੱਚ ਪਾਰ ਲੱਗਿਆ ਜਾ ਸਕਦਾ ਹੈ। ਪਰੰਤੂ ਆਮ ਆਦਮੀ ਪਾਰਟੀ ਨੂੰ ਵੀ ਇਹੀ ਲੱਗ ਰਿਹਾ ਹੈ ਕਿ ਉਹੀ ਸਾਡਾ ਵੋਟਰ ਹੈ ਦਿੱਲੀ 'ਚ, ਜੇਕਰ ਉਹ ਵੋਟਰ ਇਹਨਾਂ ਵਾਲੇ ਪਾਸੇ ਇੰਟੈਕਟ ਹੋ ਗਿਆ, ਤਾਂ ਇਹ ਨਾ ਹੋਵੇ ਕਿ ਪਾਰਲੀਮੈਂਟ ਦੇ ਨਾਲ ਨਾਲ ਇਹ ਅਸੈਂਬਲੀ ਵੀ ਲੈ ਜਾਣ। ਇਸ ਕਰਕੇ ਜ਼ਰੂਰੀ ਹੈ ਆਪਦੇ ਵੋਟਰ ਨੂੰ ਇੰਟੈਕਟ ਰੱਖਣ ਲਈ ਉਸ ਰੇਸ ਦੇ ਵਿੱਚ ਮੂਹਰੇ ਚੜ ਕੇ ਆਮ ਆਦਮੀ ਪਾਰਟੀ ਵੀ ਦੋ ਨਾਰੇ ਮਾਰੇ, ਤਾਂ ਕਿ ਆਪਣੇ ਵੋਟਰ ਨੂੰ ਉਸ ਦੀ ਅਪੀਲ ਹੋਵੇ ਜੀ।
ਇਹ ਗੱਲ ਬਿਲਕੁਲ ਵਾਜਬ ਕਹੀ ਜਾ ਸਕਦੀ ਹੈ ਕਿ ਕਿਸ ਤਰੀਕੇ ਦੇ ਨਾਲ ਵੀ ਲੋਕਾਂ ਦਾ ਧਿਆਨ ਜਿਹੜੀ ਬਹੁ ਗਿਣਤੀ ਹੈ ਉਹਨੂੰ ਕਿਵੇਂ ਖੁਸ਼ ਰੱਖਣਾ ਹੈ ਜਾਂ ਕਿਸੇ ਦੀ ਦੁੱਖ ਦੀ ਰਗ ਤੇ ਹੱਥ ਕਿਵੇਂ ਧਰਨਾ ਤੇ ਫਿਰ ਉਹਦੇ ਤੋਂ ਕਿਵੇਂ ਵੋਟਾਂ ਇਕੱਠੀਆਂ ਕਰਨੀਆਂ ਜਾਂ ਬਟੋਰਨੀਆਂ ਜੋ ਕੁਝ। ਨਾ ਨਾ ਨਾ, ਖੁਸ਼ ਰੱਖਣਾ ਵੀ ਛੋਟਾ ਸ਼ਬਦ ਹੈ, ਉਹਨੂੰ ਕਿਵੇਂ ਪ੍ਰਭਾਵਿਤ ਕਰਨਾ ਹੈ, ਖੁਸ਼ ਰੱਖਣਾ ਵੀ ਗਲਤ ਗੱਲ ਹੈ। ਸ਼ੁਕਰੀਆ, ਤੁਸੀਂ ਬਹੁਤ ਵਧੀਆ ਨਾਲੋ ਨਾਲ ਸੋਧ ਮੇਰੇ ਸ਼ਬਦਾਂ ਦੇ ਵਿੱਚ ਕਰ ਰਹੇ ਹੋ ਤਾਂ ਕਿ ਲੋਕਾਂ ਨੂੰ ਬਹੁਤ ਸਹੀ ਢੰਗ ਦੇ ਨਾਲ ਸਮਝ ਆ ਸਕੇ ਕਿ ਆਖਿਰਕਾਰ ਚੱਲ ਜਾਲ ਹੀ ਹੈ, ਜਿਵੇਂ ਹੇਰ ਫੇਰ ਕੀਤਾ ਜਾ ਰਿਹਾ, ਤੁਹਾਡੇ ਸਾਹਮਣੇ ਲਿਆਂਦਾ ਜਾ ਰਿਹਾ, ਇੱਕ ਦੇਸ਼ ਇੱਕ ਕਾਨੂੰਨ ਦੀ ਗੱਲ ਕੀਤੀ ਜਾ ਰਹੀ ਹੈ, ਥੋੜਾ ਹੋਰ ਸਮਝਣ ਦੀ ਕੋਸ਼ਿਸ਼। ਮੈਂ ਜਿਵੇਂ ਮਣੀਪੁਰ ਦੀ ਗੱਲ ਕੀਤੀ ਸੀਗੀ, ਜੋ ਕੁਝ ਉੱਥੇ ਵਾਪਰ ਰਿਹਾ ਉਹਨੂੰ ਲੈ ਕੇ ਠੀਕ ਹੈ, ਹੰਗਾਮੀ ਮੀਟਿੰਗਾਂ ਜਾਂ ਉਸ ਕਿਸਮ ਦੇ ਨਾਲ ਸਾਰਾ ਕੁਝ ਚੱਲ ਰਿਹਾ, ਪਰ ਹਾਲਾਤ ਹੱਥੋਂ ਬਾਹਰ ਨਿਕਲਣਾ ਇਹ ਵੀ ਆਪਣੇ ਆਪ ਚ ਇੱਕ ਬਹੁਤ ਸਾਰੇ ਸਵਾਲ ਖੜੇ ਕਰਦਾ ਕਿ 2024 ਆਉਂਦਿਆਂ ਆਉਂਦਿਆਂ ਕਿਵੇਂ ਇਸ ਦੇ ਨਾਲ ਨਜਿੱਠਿਆ ਜਾਏਗਾ, ਕੀ ਇਹਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਜਾਏਗੀ, ਕਾਫੀ ਹੱਦ ਤੱਕ ਕੰਟਰੋਲ ਕਰਨ ਦੀ ਕੋਸ਼ਿਸ਼ ਕਹਿੰਦੇ ਅਸੀਂ ਕਰ ਰਹੇ ਹਾਂ, ਪਰ ਉਹ ਬੱਸੋਂ ਬਾਹਰ ਹੁੰਦਾ ਜਾ ਰਿਹਾ ਲਗਾਤਾਰ। ਦੇਖੋ ਤੁਹਾਡੇ ਸਾਹਮਣੇ ਹੈ, ਜੇ ਥੋੜਾ ਜਿਹਾ ਵੀ ਕੰਪੈਰੀਜ਼ਨ ਕਰਕੇ ਦੇਖੀਏ, ਆਪਾਂ ਪੰਜਾਬ 'ਚ ਬੈਠੇ ਹਾਂ, ਜਦੋਂ ਪੰਜਾਬ 'ਚ ਮੁੱਖ ਮੰਤਰੀ ਗਵਰਨਰ ਦੇ ਨਾਲ ਥੋੜੀ ਜਿਹੀ ਕੰਟਰਾਡਿਕਸ਼ਨ ਆਉਂਦੀ ਹੈ ਤਾਂ ਗਵਰਨਰ ਸਾਹਿਬ ਬੜੀ ਸ਼ਾਨ ਨਾਲ ਕਹਿੰਦੇ ਨੇ ਕਿ ਇਹ ਬਾਰਡਰ ਸਟੇਟ ਹੈ, ਮੈਨੂੰ ਇਹਦੀ ਬਹੁਤ ਫਿਕਰ ਹੈ। ਕੀ ਮਣੀਪੁਰ ਬਾਰਡਰ ਸਟੇਟ ਨਹੀਂ ਹੈ? ਇੱਥੇ ਨੀ ਸੋਚਣਾ ਚਾਹੀਦਾ ਸਾਨੂੰ ਕਿ ਉਹ ਵੀ ਸਾਡੀ ਉੱਥੇ ਕਿਸ ਕਿਸਮ ਦੀ ਸਟੇਟ ਹੈ? ਉਹ ਸਟੇਟ ਜਿਹਨੂੰ ਅਸੀਂ ਬੰਗਲਾਦੇਸ਼, ਬਰਮਾ, ਉਹ ਸਾਰੇ ਸਟੇਟਾਂ ਨੇ, ਉੱਥੋਂ ਕੋਈ ਜੇਕਰ ਬਗਾਵਤ ਹੋ ਜਾਂਦੀ ਹੈ ਤਾਂ ਉਹ ਪੂਰੇ ਮੁਲਕ ਲਈ ਬਹੁਤ ਵੱਡੀ ਨੁਕਸਾਨਦੇਹ ਹੋ ਸਕਦੀ ਹੈ। ਔਰ ਇੰਨੇ ਦਿਨ ਜਲਣ ਦੇ ਬਾਵਜੂਦ ਪ੍ਰਧਾਨ ਮੰਤਰੀ ਵੱਲੋਂ, ਮਣੀਪੁਰ ਦੇ ਗਵਰਨਰ ਵੱਲੋਂ, ਅਸੀਂ ਨਹੀਂ ਕੁਛ ਪੜ੍ਹ ਰਹੇ ਅਖਬਾਰਾਂ 'ਚ ਕਿ ਉੱਥੇ ਲਾ ਲੈਸਨੈਸ ਕਾਨੂੰਨ ਨਹੀਂ ਹੈ, ਰਾਸ਼ਟਰਪਤੀ ਰਾਜ ਲਾਉਣ ਦੀ ਗੱਲ ਕਰੀਏ, ਕੀ ਕਰੀਏ ਕੀ ਨਾ ਕਰੀਏ। ਔਰ ਉੱਥੋਂ ਦੀਆਂ ਜਿਹੜੀਆਂ ਪਾਰਟੀਆਂ ਨੇ ਉਹ ਵੀ ਵਾਰ ਵਾਰ ਇਹ ਕਹਿ ਰਹੀਆਂ ਨੇ ਕਿ ਪ੍ਰਧਾਨ ਮੰਤਰੀ ਜੀ, ਔਰ ਇੱਥੋਂ ਤੱਕ ਕਿ ਬੀਜੇਪੀ ਦੇ MLA ਨੇ ਜਿਹੜੇ ਉਹ ਬਗਾਵਤ ਕਰ ਰਹੇ ਨੇ, ਉਹਨਾਂ 'ਚ ਆਪਸ ਵਿੱਚ ਧੜੇਬੰਦੀ ਹੋਈ ਪਈ ਹੈ। ਪਰੰਤੂ ਇਹ ਹੈ ਕਿ ਉੱਥੇ ਇਹ ਚਾਹੁੰਦੇ ਹੈ ਕਿ ਲੋਕਾਂ ਨੂੰ ਲੜਾ, ਮੇਰੇ ਖਿਆਲ ਮੁਤਾਬਕ ਇਹ ਹੈ ਕਿ ਉਸ ਦੰਗੇ ਦੀ ਆੜ ਵਿੱਚ ਇਹ ਚਾਹੁੰਦੇ ਨੇ ਕਿ ਵਿਰੋਧੀ ਧਿਰਾਂ ਭੜਕਾਟ 'ਚ ਆ ਕੇ ਕੁਛ ਇਸ ਤਰ੍ਹਾਂ ਦਾ ਬੋਲ ਪੈਣ ਜਿਹਦੇ 'ਤੇ ਅਸੀਂ ਸਾਡੀ ਜਿਹੜੀ IT ਸੈੱਲ ਦੀ ਆਰਮੀ ਹੈ ਉਹਨੂੰ ਚੜ੍ਹਾ ਕੇ ਲਾ ਦਈਏ ਅਤੇ ਉਹਨੂੰ ਮਿਸਇੰਟਰਪ੍ਰੇਟ ਕਰਕੇ ਕੋਈ ਹੋਰ ਇਸ਼ੂ ਬਣਾ ਦਈਏ, ਮੈਨੂੰ ਇਹ ਲੱਗਦਾ। ਵਰਨਾ ਹਿੰਦੁਸਤਾਨ ਦੀ ਇੱਕ ਸਟੇਟ ਹੈ, ਉਸ ਸਟੇਟ ਦੇ ਵਿੱਚ ਜਿਹੜੀ ਬੜੀ ਸੈਂਸਿਟਿਵ ਸਟੇਟ ਹੈ, ਮਤਲਬ ਉਸ ਏਰੀਏ 'ਚ ਜੇ ਅਸੀਂ ਦੇਖੀਏ, ਭਾਵੇਂ ਮਣੀਪੁਰ ਦਾ ਨਹੀਂ ਪਰੰਤੂ ਨਾਲ ਲੱਗਦੀਆਂ ਸਟੇਟਾਂ ਦਾ ਚੀਨ ਨੇੜੇ ਹੈ, ਕਿਸ ਕੋਈ ਜ਼ਮਾਨਾ ਸੀ ਸਾਰੀਆਂ ਜਿਹੜੀਆਂ ਇਹ ਈਸਟ ਦੀਆਂ ਸਟੇਟਾਂ ਨੇ ਇਹ ਸਾਰੀਆਂ ਇੱਕੋ ਹੀ ਹੁੰਦੀਆਂ ਸੀ। ਸੋ ਜਿਹੜਾ ਇਹ ਈਸਟ ਦੀਆਂ ਸਟੇਟਾਂ ਨੇ, ਭਾਵੇਂ ਛੋਟੇ ਛੋਟੇ ਸੂਬੇ ਨੇ, ਪਰ ਇੱਥੇ ਚੀਨ ਦਾ ਪ੍ਰਭਾਵ ਵੀ ਹੈ। ਉਹ ਪ੍ਰਭਾਵ ਨੂੰ ਦੇਖਦੇ ਹੋਏ ਸਰਕਾਰ ਨੂੰ ਚਾਹੀਦਾ ਸੀ ਕਿ ਤੁਰੰਤ ਬਹੁਤ ਕੋਈ ਵੱਡਾ ਐਕਸ਼ਨ ਕਰਦੇ ਜਿਹਦੇ ਨਾਲ ਇਹ ਸਾਰਾ ਕੁਛ ਤੁਰੰਤ ਕੰਟਰੋਲ ਹੁੰਦਾ। ਉੱਥੇ ਕਈ ਕਿਸਮ ਦੀਆਂ ਮੰਗਾਂ ਉੱਠ ਰਹੀਆਂ ਨੇ ਕਿ ਮੁੱਖ ਮੰਤਰੀ ਨੂੰ ਹਟਾ ਜਾਵੇ, ਦਿੱਤਾ ਜਾਵੇ, ਮੈਨੂੰ ਨਹੀਂ ਪਤਾ ਕੀ ਕੀਤਾ ਜਾਵੇ, ਪਰ ਐਡਮਿਨਿਸਟ੍ਰੇਟਿਵ ਤੌਰ 'ਤੇ ਕੁਛ ਚੇਂਜਿਸ ਤਾਂ ਦਿਖਾਈ ਦੇਣੀਆਂ ਚਾਹੀਦੀਆਂ ਨੇ ਜਿਹਦੇ ਨਾਲ ਉਹ ਕੰਟਰੋਲ ਹੋ ਜਾਣਾ ਚਾਹੀਦਾ ਸੀ। ਗ੍ਰਹਿ ਮੰਤਰੀ, ਸਾਡਾ ਹੋਮ ਮਿਨਿਸਟਰ, ਸਾਡਾ ਡਿਫੈਂਸ ਮਿਨਿਸਟਰ, ਸਾਡਾ ਪ੍ਰਧਾਨ ਮੰਤਰੀ, ਸਾਡਾ ਹੋਰ ਕੋਈ ਮੰਤਰੀ ਸਿਸਟਮ ਨਾਲ ਸੰਬੰਧਿਤ, ਉਹ ਉੱਥੇ ਕੋਈ ਕਾਰਵਾਈ ਕਰਦੇ ਦਿਖਾਈ ਨਹੀਂ ਦਿੰਦੇ। ਇਸ 'ਤੇ BJP ਲੰਮਾ ਚਿਰ ਚੁੱਪ ਧਾਰੀ ਹੋਈ ਹੈ, ਪ੍ਰਧਾਨ ਮੰਤਰੀ ਇੱਕ ਵੀ ਸ਼ਬਦ ਬੋਲਣ ਨੂੰ ਤਿਆਰ ਨਹੀਂ। ਸੋ ਇਸ ਕਰਕੇ ਮੈਨੂੰ ਇਹ ਲੱਗ ਰਿਹਾ, ਆਮ ਆਦਮੀ ਤੋਂ ਭਾਵ ਮੇਰਾ ਇਹ ਆਮ ਨਾਗਰਿਕ ਹੈ, ਆਮ ਆਦਮੀ ਦਾ ਉਹ ਦੂਜਾ ਹੋ ਜਾਂਦਾ ਕਿ ਜਿਹੜਾ ਹੁਣੇ ਸ਼ਬਦ ਕਹਿਣਾ ਪਊਗਾ ਕਿ ਆਮ ਨਾਗਰਿਕ ਪੂਰੇ ਹਿੰਦੁਸਤਾਨ ਦਾ ਇਸ ਗੱਲੋਂ ਡਰਿਆ ਹੋਇਆ ਹੈ ਕਿ ਕੀ ਇਸ ਦੇ ਵਿੱਚ ਕੋਈ ਚਾਲ ਤੇ ਨਹੀਂ ਕਿ ਇਹਨੂੰ ਭੜਕਾਟ ਪੈਦਾ ਕਰਕੇ ਹੋਰ ਵੱਡੇ ਭਾਂਬੜ ਦੇ ਰੂਪ 'ਚ ਪੂਰੇ ਹਿੰਦੁਸਤਾਨ 'ਚ ਦਿਖਾਉਣਾ ਹੋਵੇ ਕੁਛ। ਸੋ ਇਸ ਕਰਕੇ ਉਹਦੇ ਵਿੱਚ ਆਪੋਜੀਸ਼ਨ ਪਾਰਟੀਆਂ ਵੀ ਬਹੁਤ ਫੂਕ ਫੂਕ ਕੇ ਪੈਰ ਰੱਖਦੀਆਂ ਨੇ, ਕਿਉਂਕਿ ਇਹ ਤੁਸੀਂ ਦੇਖਿਆ ਕੋਈ ਵੀ ਪਾਕਿਸਤਾਨ, ਮੁਸਲਮਾਨ, ਚੀਨ ਕੋਈ ਸ਼ਬਦ ਕਿਤੇ ਵਿਰੋਧੀ ਪਾਰਟੀ ਦੇ ਆਗੂਆਂ ਦੇ ਮੂੰਹੋਂ ਨਿਕਲ ਗਿਆ ਫਿਰ ਇਹ ਜੋ ਕੁਛ ਕਰਦੇ ਨੇ ਉਹ ਸਾਰੇ ਅਸੀਂ ਜਾਣਦੇ ਹਾਂ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਇਹ ਸਮੇਂ ਦੀ ਤਾਕਤ ਨੇ, ਪਤਾ ਇਹਨਾਂ ਨੂੰ ਵੀ ਹੈ ਕਿ ਉੱਥੇ ਹੋ ਰਿਹਾ ਜਿਹੜਾ ਸਾਰਾ ਕੁਛ, ਸਮੇਂ ਦੀ ਸਰਕਾਰ ਇਹ ਜਾਣਦੀ ਹੈ ਕਿ ਉਹ ਸਾਰਾ ਕੁਛ ਅੱਛਾ ਨਹੀਂ ਹੋ ਰਿਹਾ, ਉਹ ਮਾੜਾ ਹੀ ਰਿਹਾ, ਪਰੰਤੂ ਮੇਰੀ ਸਮਝ ਇਹ ਕਹਿੰਦੀ ਹੈ ਕਿ ਸਮੇਂ ਦੀ ਤਾਕਤ ਹੈ
ਕਿ ਨੇਵਲੇ ਵਾਂਗੂ ਕਿਤੇ ਸੱਪ ਉਹਨਾਂ ਦੇ ਦਾਂ ਤੇ ਚੜ ਜੇ ਫਿਰ ਹਮਲਾ ਕਰਾਂਗੇ। ਸੋ ਮੈਨੂੰ ਇਹ ਲੱਗਦਾ ਇਹਦੇ ਵਿੱਚ ਬਿਲਕੁਲ ਬਹੁਤ ਸੰਭਲ ਕੇ ਮਤਲਬ ਬਿਆਨਬਾਜ਼ੀ ਜਾਂ ਚਰਚਾ ਕਰਨ ਦੀ ਲੋੜ ਹੈ। ਇਹ ਸਾਰੇ ਮਸਲੇ ਦੇ ਉੱਤੇ ਬਹੁਤ ਸੈਂਸਿਟਿਵ ਹੋ ਚੁੱਕਿਆ ਆ ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਨੇ। ਕਈ ਵਾਰੀ ਇਹ ਵੀ ਤੁਸੀਂ ਸੁਣਿਆ ਹੋਣਾ ਕਿ ਚਰਚਾਵਾਂ ਚੱਲਦੀਆਂ ਪ੍ਰੋਫੈਸਰ ਸਾਹਿਬ ਕਿ ਸਮੇਂ ਤੋਂ ਪਹਿਲਾਂ ਲੋਕ ਸਭਾ ਦੀਆਂ ਚੋਣਾਂ ਵੀ ਹੋ ਸਕਦੀਆਂ ਨੇ, ਤਾਂ ਉਹਦੇ ਵਿੱਚ ਕਿਹੋ ਜਿਹੇ ਹਾਲਾਤ ਪੈਦਾ ਹੋਣਗੇ? ਜਿਵੇਂ ਅਰਵਿੰਦ ਕੇਜਰੀਵਾਲ ਹੋਰਾਂ ਦੇ ਦੁਆਲੇ ਸ਼ਿਕੰਜਾ ਕੱਸਿਆ ਜਾ ਰਿਹਾ, ਕੈਗ ਹੁਣ ਉਹਨਾਂ ਦੀ ਜਿਹੜਾ ਦਿੱਲੀ ਦੇ ਵਿੱਚ ਜਿਹੜਾ ਕਹਿੰਦੇ ਆਲੀਸ਼ਾਨ ਬੰਗਲਾ ਟਾਈਪ ਬਣਾਇਆ ਆ, ਸਰਕਾਰੀ ਰਿਹਾਇਸ਼ ਨੂੰ ਜੋ ਕੁਛ ਖਰਚਾ ਕੀਤਾ ਉਹਦੀ ਜਾਂਚ ਪੜਤਾਲ ਹੋ ਰਹੀ ਹੈ। ਕਈ ਵਾਰੀ ਇਹ ਵੀ ਕਨਸੋਆਂ ਆ ਜਾਂਦੀਆਂ ਕਿ ਹੋ ਸਕਦਾ ਕਿ ਸਮੇਂ ਤੋਂ ਪਹਿਲਾਂ ਜਿਹੜਾ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਵੀ ਵੋਟਾਂ ਦੇ ਨੇੜੇ ਨੇੜੇ ਕਿਤੇ ਗ੍ਰਿਫ਼ਤਾਰ ਕੀਤਾ ਜਾਵੇ, ਜਾਂ ਉਹਨਾਂ ਦੇ ਕੱਦ ਨੂੰ ਹੋਰ ਵੱਡਾ ਕਿਸ ਤਰੀਕੇ ਨਾਲ ਬਣਾਉਣਾ, ਉਹਨੂੰ ਲੈ ਕੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰ ਦਿੱਤੇ ਜਾਣ ਜਿਵੇਂ ਵਿਰੋਧੀ ਧਿਰਾਂ ਦੀ ਏਕਤਾ। ਇਹਨੂੰ ਸਾਰੇ ਨੂੰ ਕਿਸ ਤਰ੍ਹਾਂ ਸਮਝਿਆ ਜਾਏ ਕਿ ਇਹ ਵਾਕਈ ਜਿਵੇਂ ਹੁਣ ਚਲੋ ਚਾਰ ਅੱਗੇ ਦੀ ਅੱਗੇ ਪੈਂਦੀ ਜਾ ਰਹੀ ਹੈ? ਦੇਖੋ ਮੈਨੂੰ ਇਹ ਲੱਗਦਾ ਹੈ ਜਿਹੜੀ ਗੱਲ ਸੀ ਸਮੇਂ ਤੋਂ ਪਹਿਲਾਂ ਚੋਣਾਂ ਕਰਾਉਣ ਦੀ, ਜੇਕਰ ਜਿਹੜਾ ਇਹ UCC ਯੂਨੀਫਾਰਮ ਸਿਵਲ ਕੋਡ ਹੈ ਜੇ ਇਸ ਤੇ ਗੱਲ ਅੱਗੇ ਤੁਰਪੀ ਤਾਂ ਮੈਨੂੰ ਖਦਸ਼ਾ ਹੈ ਕਿ ਚੋਣਾਂ ਸਮੇਂ ਤੋਂ ਪਹਿਲਾਂ ਨਹੀਂ ਸਮੇਂ ਤੋਂ ਬਾਅਦ ਹੋਣਗੀਆਂ। ਮਤਲਬ ਇਸ ਤੇ ਹਾਲਾਤ ਇੰਨੇ ਖਰਾਬ ਹੋ ਸਕਦੇ ਨੇ। ਯਾਦ ਕਰੋ ਪਿੱਛੇ ਹੀ ਭਾਰਤੀ ਜਨਤਾ ਪਾਰਟੀ ਬੜੇ ਚਾਅ ਨਾਲ ਮਨਾ ਕੇ ਹਟ ਗਿਆ ਐਮਰਜੈਂਸੀ, ਐਮਰਜੈਂਸੀ ਦੇ ਵਿੱਚ ਵੀ ਇਹੀ ਕੁਛ ਹੋਇਆ ਸੀ, ਚੋਣਾਂ ਸਮੇਂ ਤੋਂ ਬਾਅਦ ਚ ਹੋਈਆਂ ਸੀ। ਸੋ ਇਹ ਵੀ ਸਿਚੁਏਸ਼ਨ ਹੋ ਸਕਦੀ ਆ, ਇਕੱਲੀ ਪਹਿਲਾਂ ਵਾਲੀ ਨਾ ਸੋਚੋ ਕਿ ਜ਼ਿਆਦਾਤਰ ਇਸ ਤੇ ਜੇ ਮਣੀਪੁਰ ਦੇ ਹਾਲਾਤ ਖਰਾਬ ਹੋ ਸਕਦੇ ਨੇ। ਆਹ ਜਿਹੜੀ ਚਰਚਾ ਨਵੀਂ ਛੇੜੀ ਹੈ ਇਹਦੇ ਵਿੱਚ ਬਿਲਕੁਲ ਲੱਗਦਾ ਹੈ ਕਿ ਤੁਹਾਡੇ 5 ਸਾਲ ਨਿਕਲ ਗਏ, ਤੁਹਾਡੇ ਕੋਲੇ ਗਿਣਤੀ ਦੇ ਮਹੀਨੇ 6 ਰਹਿੰਦੇ ਨੇ, ਪਿਛਲੇ 3 ਮਹੀਨੇ ਤਾਂ ਮਤਲਬ ਤੁਹਾਨੂੰ ਮੋਰਲ ਰਾਈਟ ਹੀ ਨਹੀਂ ਉਹ ਸਾਰਾ ਕੰਮ ਕਰਨ ਦਾ, ਠੀਕ ਹੈ ਨਾ। ਮਤਲਬ ਹਾਂ, ਜੇਕਰ ਬੀਜੇਪੀ ਨੂੰ ਲੱਗਦਾ ਹੈ ਇਹਨੂੰ ਇਸ ਵਾਅਦੇ ਨਾਲ ਆਉਣਾ ਚਾਹੀਦਾ ਹੈ ਕਿ ਜੇਕਰ ਸਾਡੇ ਕੋਲ ਮੈਜੋਰਿਟੀ ਆਏਗੀ ਅਸੀਂ ਯੂਨੀਫਾਰਮ ਸਿਵਲ ਕੋਡ ਲੈ ਕੇ ਆਵਾਂਗੇ, ਫਿਰ ਤਾਂ ਮੈਂ ਸਮਝਦਾ ਕਿ ਚੋਣਾਂ ਸਮੇਂ ਤੋਂ ਪਹਿਲਾਂ ਹੋ ਜਾਣ। ਪਰ ਜੇ ਉਸ ਤੋਂ ਪਹਿਲਾਂ ਹੀ ਯੂਨੀਫਾਰਮ ਸਿਵਲ ਕੋਡ ਇਹ ਲੈ ਆਉਂਦੇ ਨੇ, ਉਹਦੇ ਨਾਲ ਵੀ ਮੁਲਕ ਦੇ ਵਿੱਚ ਵੱਖ ਵੱਖ ਕਮਿਊਨਿਟੀਜ਼ ਦੇ ਵਿੱਚ ਮਤਭੇਦ ਹੁੰਦੇ ਨੇ। ਇਹਦੇ ਵਿੱਚ ਮਤਭੇਦ ਇਸ ਕਿਸਮ ਦੇ ਨੇ, ਜ਼ਰੂਰੀ ਨਹੀਂ, ਆਮ ਆਦਮੀ ਤਾਂ ਇਹ ਦੇਖਦਾ ਹੈ, ਆਮ ਨਾਗਰਿਕ, ਫਿਰ ਮੈਂ ਕਹਿੰਦਾ ਆਮ ਨਾਗਰਿਕ ਨੂੰ ਇਹ ਲੱਗਦਾ ਹੈ ਕਿ ਜਿਹੜੀਆਂ ਸਾਡੀਆਂ ਐਗਜਿਸਟਿੰਗ ਕਮਿਊਨਿਟੀ ਜਿਹੜੇ ਕ੍ਰਿਸਚੀਅਨ ਹੋਏ, ਸਿੱਖ ਹੋਏ, ਮੁਸਲਿਮ ਹੋਏ, ਹਿੰਦੂ ਹੋਏ, ਇਹਨਾਂ 'ਚ ਦੰਗਾ ਹੋਏਗਾ? ਨਹੀਂ, ਤੁਹਾਡੇ ਸਾਹਮਣੇ ਜਿਹੜੇ ਸਾਡੇ ਦੇਵੀ ਦੇਵਤੇ ਨੇ, ਜਿਹੜੀਆਂ ਸਾਡੀਆਂ ਉਹਨਾਂ ਦੀਆਂ ਟ੍ਰੈਡੀਸ਼ਨਸ ਨੇ, ਉਹ 'ਚ ਵੀ ਆਪਸ ਮੇਂ ਕਨਫਲਿਕਟ ਆਉਣ ਦੀ ਸੰਭਾਵਨਾ ਹੈ। ਮਤਲਬ ਜਿਹੜੇ ਸਾਡੇ ਸਾਊਥ ਇੰਡੀਅਨ ਨੇ ਉਹਨਾਂ ਦੀਆਂ ਟ੍ਰੈਡੀਸ਼ਨ ਵੱਖਰੀਆਂ ਨੇ, ਜਿਹੜੇ ਸਾਡੇ ਨੌਰਥ ਇੰਡੀਅਨ ਹਿੰਦੂ ਨੇ ਇਹਨਾਂ ਦੀਆਂ ਵੱਖਰੀਆਂ ਨੇ। ਸੋ ਇਸ ਕਰਕੇ ਹਿੰਦੂਇਜ਼ਮ ਦੇ ਵਿੱਚ ਬਹੁਤ ਸਾਰੇ ਧਾਰਮਿਕ ਸੈਕਟ ਨੇ, ਉਹ ਧਾਰਮਿਕ ਸੈਕਟ ਦੀ ਆਜ਼ਾਦੀ 'ਤੇ ਵੀ ਇਹਦਾ ਕੋਈ ਅਸਰ ਹੋ ਸਕਦਾ ਹੈ। ਸੋ ਇਹ ਇੰਨਾ ਸੌਖਾ ਨਹੀਂ। ਇਹ ਇੱਕੋ ਹੀ ਗੱਲ ਹੋ ਸਕਦੀ ਹੈ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਸਿਰ ਜੋੜ ਕੇ ਬੈਠਣ, ਕਨਸੈਂਸਸ ਜਿੰਨਾ ਜਿੰਨਾ ਇਸ਼ੂ 'ਤੇ ਸਾਡੇ ਵਿਚਾਰ ਸਾਂਝੇ ਹੋ ਜਾਣ, ਇੱਕਮਤ ਹੋ ਜਾਈਏ, ਉਹਨਾਂ ਇਸ਼ੂ 'ਤੇ ਹੁਣ ਕਰ ਲਿਆ ਜਾਵੇ, ਬਾਕੀ ਇਸ਼ੂ ਨੂੰ ਪੈਂਡਿੰਗ ਰੱਖ ਕੇ ਉਹ 'ਤੇ ਕਨਸੈਂਸਸ ਬਣਾਇਆ ਜਾਵੇ। ਅਦਰਵਾਈਜ਼ ਇਹ ਮੁਲਕ ਤੋੜਨ ਵਾਲੀ ਗੱਲ ਹੋਏਗੀ, ਇਹਦੇ ਨਾਲ ਮੁਲਕ ਜੁੜੇਗਾ ਨਹੀਂ। ਇਸ 'ਤੇ ਵਾਰ ਵਾਰ, ਅੱਜ ਨਹੀਂ 70 ਸਾਲਾਂ ਤੋਂ ਕਈ ਵਾਰ ਵਿਚਾਰ ਹੋ ਰਿਹਾ ਹੈ, ਹੋ ਸਕਦਾ ਹੈ, ਪਰੰਤੂ ਇਹ ਗੱਲ ਇੰਨੀ ਸੌਖੀ ਨਹੀਂ ਕਿ ਕਿਉਂਕਿ ਸਾਡੇ ਵਿਭਿੰਨਤਾਵਾਂ ਨੇ ਜਿਹੜੀਆਂ ਜੋਗ੍ਰਾਫੀਕਲੀ ਵੀ, ਜਿਹੜਾ ਨੌਰਥ ਦਾ ਹਿੰਦੂ ਹੈ ਉਹ ਸਿੱਖ ਦੇ ਜ਼ਿਆਦਾ ਨੇੜੇ ਹੈ, ਪਰੰਤੂ ਸਾਊਥ ਦੇ ਹਿੰਦੂ ਦੇ ਨੇੜੇ ਨਹੀਂ ਹੈ। ਉਹ ਸਾਡੀਆਂ ਟ੍ਰੈਡੀਸ਼ਨ ਵੱਖਰੀਆਂ ਵੱਖਰੀਆਂ ਨੇ। ਇੱਦਾਂ ਹੀ ਜਿਹੜਾ ਆਂਧਰਾ ਦਾ ਹਿੰਦੂਇਜ਼ਮ ਹੈ ਜਾਂ ਜਿਹੜਾ ਉਹਨਾਂ ਦਾ ਪੁਜਾਰੀਵਾਦ ਹੈ ਉਹ ਨੌਰਥ ਇੰਡੀਆ ਦੇ ਪੁਜਾਰੀਵਾਦ ਤੋਂ ਵੱਖਰਾ ਹੈ ਬਿਲਕੁਲ। ਤੁਸੀਂ ਦੇਖੋ ਮਾਤਾ ਵੈਸ਼ਨੋ ਦੇਵੀ ਮੰਦਰ ਦਾ ਸਿਸਟਮ ਦੇਖ ਲੈਣਾ ਜਾ ਕੇ, ਤੇ ਬਾਲਾਜੀ ਤ੍ਰਿਪਤੀ ਦਾ ਸਿਸਟਮ ਦੇਖ ਲੈਣਾ, ਉਹਨਾਂ ਦੇ ਭਜਨ, ਉਹਨਾਂ ਦੀ ਬੰਦਗੀ, ਉਹਨਾਂ ਦੀਆਂ ਟ੍ਰੈਡੀਸ਼ਨਸ, ਉਹਨਾਂ ਦਾ ਚੜਾਵਾ, ਉਹਨਾਂ ਦਾ ਪਹਿਰਾਵਾ, ਉਹਨਾਂ ਦਾ ਖਾਣਾ, ਉਹਨਾਂ ਦਾ ਕਲਚਰ ਸਾਰਾ ਬਿਲਕੁਲ ਡਿਫਰੈਂਟ ਹੈ। ਸੋ ਹਿੰਦੁਸਤਾਨ ਦੀ ਖੂਬਸੂਰਤੀ ਕਲਚਰਲ ਸੱਭਿਆਚਾਰਕ ਡਾਇਵਰਸਿਟੀ 'ਚ ਹੈ, ਵਿਭਿੰਨਤਾ 'ਚ ਹੈ। ਜੇਕਰ ਅਸੀਂ ਇਸ ਤਰ੍ਹਾਂ ਦੇ ਕੋਡ ਲਿਆ ਕੇ ਉਹ ਵਿਭਿੰਨਤਾ ਖਤਮ ਕਰ ਦੇਵਾਂਗੇ ਤਾਂ ਫਿਰ ਇਹ ਜਿਹੜੀ ਸਾਡੀ ਧਾਰਮਿਕ ਵਿਅਕਤੀਗਤ ਆਜ਼ਾਦੀ ਹੈ ਅਤੇ ਕਲਚਰਲ ਵਿਅਕਤੀਗਤ ਆਜ਼ਾਦੀ ਹੈ ਉਹ ਸਾਰੀ 'ਤੇ ਹਮਲਾ ਹੋਏਗਾ। ਹਾਂ, ਇੱਦਾਂ ਦੇ ਕੁਛ ਕੰਟਰੀ ਹੈ ਨਹੀਂ, ਮੈਂ ਦੇਖਿਆ ਭੂਟਾਨ ਜਾਓ
ਭੂਟਾਨ ਦੇ ਵਿੱਚ ਰਾਸ਼ਟਰਪਤੀ ਤੋਂ ਲੈ ਕੇ ਪੀਅਨ ਤੱਕ ਇੱਕੋ ਡਰੈਸ ਹੈ, ਰੰਗ ਉਹਦਾ ਜਿਹੜਾ ਮਰਜ਼ੀ ਹੋਵੇ, ਕੱਪੜਾ ਪਾਉਣ ਦਾ ਸਟਾਈਲ ਉਹੀ ਹੋਏਗਾ। ਪਰੰਤੂ ਜੇ ਅਸੀਂ ਕਹੀਏ ਕਿ ਸਾਡੇ ਨੌਰਥ ਦੇ ਵਿੱਚ ਜਾਂ ਹਿੰਦੂ ਸੁਸਾਇਟੀ ਦੇ ਵਿੱਚ ਚਿੱਟੀ ਚਿੰਨੀ ਲਾਉਣਾ ਇਹ ਵਿਧਵਾ ਹੋਣ ਦਾ ਸੰਕੇਤ ਹੈ, ਪਰੰਤੂ ਜੇ ਅਸੀਂ ਏਦਾਂ ਦਾ ਡਰੈਸ ਉਹਨਾਂ ਤੇ ਇੰਪੋਜ਼ ਕਰੀਏ ਕਿ ਨਹੀਂ ਇਹ ਡਰੈਸ ਹੋਏਗੀ, ਇਹ ਚੱਲੇਗਾ ਨਹੀਂ। ਮੇਰੇ ਮੁਤਾਬਕ ਇਹ ਬਹੁਤ ਔਖਾ ਕੰਮ ਹੈ। ਮੈਂ ਤੁਹਾਨੂੰ ਇੱਕ ਅੱਧੀ ਐਗਜ਼ਾਮਪਲ ਲਈ ਹੈ। ਸੋ ਇਸ ਤਰ੍ਹਾਂ ਹੀ ਮੰਨ ਲਓ ਸਿੱਖ ਨੇ ਪੱਗ ਬੰਨਦੇ ਨੇ, ਕੱਲ ਨੂੰ ਫਿਰ ਸਿਵਲ ਕੋਡ ਚ ਇਹ ਵੀ ਆ ਜਾਏਗਾ ਵੀ ਜੀ ਤੁਸੀਂ ਸਾਰੇ ਸਾਰਿਆਂ ਦੇ ਸਿਰ ਤੇ ਇੱਕੋ ਜਿਹੀ ਟੋਪੀ ਹੋਵੇ ਜਾਂ ਇੱਕੋ ਜਿਹੀ ਪੱਗ ਹੋਵੇ ਜਾਂ ਇਸ ਤਰ੍ਹਾਂ ਹੋਵੇ, ਜਾਂ ਮੰਨ ਲਓ ਆਪਾਂ ਕਹਿ ਲਈਏ ਸਕੂਲ ਚ ਇੱਕੋ ਜਿਹੀ ਵਰਦੀ ਹੋਵੇ। ਫਿਰ ਜਿਹੜਾ ਵਿਦੇਸ਼ਾਂ ਚ ਅਸੀਂ ਫੇਸ ਕਰਦੇ ਹਾਂ ਤੇ ਉੱਥੇ ਪੱਗ ਬੰਨਣ ਦੀ ਇਜਾਜ਼ਤ ਨਹੀਂ, ਫਿਰ ਸਾਡੇ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆਏਗੀ ਨਾ। ਸੋ ਯੂਨੀਫਾਰਮ ਸਿਵਲ ਕੋਡ ਇੰਨਾ ਸੌਖਾ ਨਹੀਂ ਜਿੰਨਾ ਆਪਾਂ ਨੂੰ ਲੱਗ ਰਿਹਾ। ਜਿਹੜੀ ਇਨਹੈਰੀਟੈਂਸ ਮੈਂ ਕਿਹਾ ਕਿ ਪਿਤਾ ਪੁਰਖੀ ਵਿਰਾਸਤ ਜਿਹੜੀ ਅਸੀਂ ਲੈ ਕੇ ਚੱਲਦੇ ਹਾਂ ਉਹਦੀ ਵੀ ਸਾਨੂੰ ਆਜ਼ਾਦੀ ਹੈ, ਫਿਰ ਕਿਤੇ ਨਾ ਕਿਤੇ ਉਹ ਆਜ਼ਾਦੀ ਤੇ ਰੋਕ ਲੱਗੇਗੀ। ਇਸ ਕਰਕੇ ਮੈਨੂੰ ਇਹ ਲੱਗ ਰਿਹਾ ਕਿ ਇਸ ਨੂੰ ਬਿਨਾਂ ਸਮੇਂ ਤੋਂ ਬਿਨਾਂ ਵਿਚਾਰੇ ਬਿਨਾਂ ਪੋਲੀਟੀਕਲ ਪਾਰਟੀਆਂ ਨੂੰ ਕੰਸਲਟ ਕੀਤੇ ਬਿਨਾਂ ਲੋਕਾਂ ਦੀ ਸਲਾਹ ਲਏ ਇੱਕਦਮ ਪ੍ਰਧਾਨ ਮੰਤਰੀ ਦਾ ਅਮਰੀਕਾ ਤੋਂ ਆ ਕੇ ਇਹ ਕਹਿ ਦੇਣਾ ਇਹ ਕਾਨੂੰਨ ਹੋਣਾ ਚਾਹੀਏ ਕਿ ਨਹੀਂ ਚਾਹੀਏ। ਪਹਿਲੀ ਸੱਟੇ ਮੈਂ ਕਿਹਾ ਜੇ ਮੈਂ ਤੁਹਾਨੂੰ ਵੀ ਪੁੱਛ ਲਾ ਤੁਹਾਨੂੰ ਵੀ ਲੱਗੂਗਾ ਵੀ ਹਾਂਜੀ ਇੱਕ ਕਾਨੂੰਨ ਹੋਣਾ ਚਾਹੀਦਾ, ਪਰ ਇਹਦਾ ਅਧਿਐਨ ਤਾਂ ਕਰੋ ਨਾ ਵੀ ਇਹ ਕਾਨੂੰਨ ਹੈ ਕੀ, ਇਹਦੇ ਇੱਕ ਹੋਣ ਨਾਲ ਕੀ ਹੋਏਗਾ। ਮਤਲਬ ਜਦੋਂ ਆਮ ਆਦਮੀ ਆਮ ਨਾਗਰਿਕ ਇਹ ਸੋਚੇਗਾ, ਜੇ ਆਪਾਂ ਦੋ ਗੱਲਾਂ ਮੈਂ ਮੰਨ ਕੇ ਚੱਲਦਾ ਕਿ ਇਹ ਹੋ ਸਕਦਾ ਕੱਲ ਨੂੰ ਆਪਾਂ ਇੱਕ ਕਮਿਊਨਿਟੀ ਨੂੰ ਕਹਿ ਦਈਏ ਕਿ ਜਿੱਦਾਂ ਦੇ ਰਿਲੇਸ਼ਨ ਚ ਤੁਸੀਂ ਵਿਆਹ ਕਰਾ ਸਕਦੇ ਹੋ ਅੱਗੇ ਤੋਂ ਨਹੀਂ ਕਰਾ ਸਕਦੇ, ਜਾਂ ਦੂਜੀ ਕਮਿਊਨਿਟੀ ਦੇ ਵਿੱਚ ਆਪਾਂ ਕਹੀਏ ਕਿ ਜਿੰਨਾ ਚ ਪਹਿਲਾਂ ਵਿਆਹ ਕਰਾਉਣਾ ਤੁਹਾਡਾ ਪ੍ਰੋਹਿਬਿਟਡ ਹੈ ਮਨਾ ਹੈ ਹੁਣ ਤੁਸੀਂ ਉਹਨਾਂ ਚ ਕਰਾ ਸਕਦੇ ਹੋ। ਮੈਨੂੰ ਨਹੀਂ ਲੱਗਦਾ ਕਿ ਲੋਕੀ ਇੰਨੀ ਜਲਦੀ ਹਜਮ ਕਰ ਲੈਣਗੇ, ਇਹ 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 ਬੜਾ ਮਾਨਸਿਕ ਪੀੜਾ ਹੋਏਗੀ ਇਹਦੇ ਵਿੱਚ, ਇਹ ਮੰਨ ਲੈਣਾ ਔਖਾ ਕੰਮ ਹੈ। ਹਾਂ ਹੋ ਸਕਦਾ ਇਹਦੀ ਵਿਚਾਰ ਕੀਤਾ ਜਾਵੇ, ਕੁਛ ਇਹ ਚ ਕੁਛ ਠੀਕ ਕੀਤਾ ਜਾਵੇ ਜਿੱਥੇ ਜਿੱਥੇ ਕੁਰੀਤੀਆਂ ਨੇ, ਪਰੰਤੂ ਇਹ ਇੱਕ ਮਤ ਡਿਵੈਲਪ ਕਰਕੇ ਹੋਣਾ ਸੰਭਵ ਹੈ, ਇਸ ਤਰ੍ਹਾਂ ਨਹੀਂ, ਮੈਨੂੰ ਏਦਾਂ ਲੱਗਦਾ ਜੀ। ਬਿਲਕੁਲ ਬਿਲਕੁਲ, ਕਈ ਵਾਰੀ ਇਹ ਵੀ ਹੈ ਨਾ ਕਿ ਕਈ ਵਿਰੋਧੀ ਪਾਰਟੀਆਂ ਵੈਸੇ ਹੋ ਰਹੀ ਸਲਾਹ ਦੇ ਰਹੇ ਨੇ ਕਿ ਪ੍ਰਧਾਨ ਮੰਤਰੀ ਸਾਹਿਬ ਇਕੱਲੇ ਬਹਿ ਕੇ ਇਸ ਜੋ UCC ਹੈ ਇਹਨੂੰ ਤੁਸੀਂ ਆਪ ਵਿਚਾਰੋ ਪੜ੍ਹੋ ਤੁਹਾਨੂੰ ਪਤਾ ਲੱਗੇ ਕਿ ਕਿਤੇ ਇਹ ਨਾ ਹੋਵੇ ਕਹਿੰਦੇ ਕਿਤੇ ਨਾਲਦਿਆਂ ਦੇ ਧੱਕੇ ਚੜ ਕੇ ਕੋਈ ਇਹੋ ਜਿਹਾ ਫੈਸਲਾ ਲੈ ਲਿਆ ਜਾਵੇ ਜਾਂ ਉਹਨਾਂ ਦੇ ਕਹਿਣ ਤੇ ਕੁਝ ਇਹੋ ਜਿਹੀ ਗੱਲ ਹੋ ਜੇ ਅੱਗੇ ਜਿਹਦੇ ਨਾਲ ਕਾਫੀ ਰੌਲਾ ਰੱਪਾ ਪੈ ਜਾਏ। ਇੱਕ ਮੇਰੇ ਧਿਆਨ ਚ ਆਇਆ ਕਿ ਕੇਜਰੀਵਾਲ ਸਾਹਿਬ ਕਹਿੰਦੇ ਸੀ ਕਿ ਅਨਪੜ੍ਹ ਪ੍ਰਧਾਨ ਮੰਤਰੀ ਜਾਂ ਜੋ ਕਹਾਣੀ ਸੁਣਾਉਂਦੇ ਸੀਗੇ ਨਾ ਉਹ ਪਿਛਲੇ ਦਿਨਾਂ ਦੇ ਵਿੱਚ ਕਾਫੀ ਪ੍ਰਚਲਿਤ ਉਹਨਾਂ ਨੇ ਕੀਤੀ ਆਪਣੇ ਤੌਰ ਅਨਪੜ੍ਹ ਰਾਜਾ ਤੇ ਹਾਂ ਤੇ ਹੁਣ ਇਸ ਨੂੰ ਜਦੋਂ ਤੁਸੀਂ ਸਿਧਾਂਤਕ ਤੌਰ ਤੇ ਨਾਲ ਤੁਰਦੇ ਹੋ ਤਾਂ ਫਿਰ ਉਹ ਕਹਾਣੀ ਨੂੰ ਕਿੱਥੇ ਫਿੱਟ ਪਾਉਂਦੇ ਹੋ, ਕਿਉਂਕਿ ਫੈਸਲਾ ਤਾਂ ਉਸੇ ਸਰਕਾਰ ਦਾ ਹੈ, ਕੇਂਦਰ ਦੇ ਵਿੱਚ ਉਹੀ ਪ੍ਰਧਾਨ ਮੰਤਰੀ ਨੇ, ਸਾਰਾ ਕੁਝ ਉਹੀ ਹੈ। ਕੀ ਤੁਸੀਂ ਇਸ ਕਹਾਣੀ ਨੂੰ ਫਿਰ ਅੱਗੇ ਤੋਰੋਗੇ ਜਾਂ ਫਿਰ ਇਸ ਨੂੰ ਪ੍ਰਵਾਨ ਕਰ ਰਹੇ ਹੋ ਕਿ ਜੋ ਚੱਲ ਰਿਹਾ ਠੀਕ ਆ? ਹੁਣ ਮੇਰੇ ਖਿਆਲ ਫਿਰ ਉਹ ਨਵੀਂ ਕਹਾਣੀ ਕਰ ਲੈਣਗੇ ਵੀ ਉਹ ਅਨਪੜ੍ਹ ਮਹਾਰਾਜਾ ਸੀ ਜਿਹੜਾ ਵੈਸੇ ਬਹੁਤ ਸਿਆਣਾ ਸੀ, ਫਿਰ ਇਹਦੇ ਵਿੱਚ ਇੱਕ ਲਾਈਨ ਇਹ ਜੋੜ ਲੈਣਗੇ ਅੰਡ ਤੇ ਜਾ ਕੇ ਵੀ ਵੈਸੇ ਤਾਂ ਉਹ ਮਹਾਰਾਜਾ ਜੋ ਮਰਜ਼ੀ ਸੀ ਅਨਪੜ੍ਹ ਸੀ ਪਰ ਉਹ ਸਿਆਣਾ ਬਹੁਤ ਸੀ ਤੇ ਉਹਨੇ ਸ਼ਾਦੀ ਕਰਵਾਈ ਨਹੀਂ ਸੀ ਇਸ ਕਰਕੇ ਉਹ ਸਮਰਪਿਤ ਸੀ ਕੌਮ ਨੂੰ, ਏਦਾਂ ਦੀ ਕਹਾਣੀ ਜੋੜ ਲੈਣਗੇ। ਜਿਹੜਾ ਬਿਨਾਂ ਸਿਰ ਪੈਰ ਤੋਂ ਕਹਾਣੀ ਹੁੰਦੀ ਹੈ ਨਾ, ਜਿਹੜੀ ਕਹਾਣੀ ਤਾਂ ਆਪਾਂ ਰੈਫਰੈਂਸ ਨਾਲ ਦੇ ਕੇ ਚੱਲਦੇ ਹਾਂ ਸੱਚਾਈ ਦੇ ਆਧਾਰ ਤੇ, ਉਹ ਤੋੜ ਮਰੋੜਨੀ ਬਹੁਤ ਔਖੀ ਹੈ। ਜਿਹੜੀ ਕਹਾਣੀ ਮਨ ਘੜਤ ਹੈ ਉਹਨੂੰ ਜਿੱਦਾਂ ਮਰਜ਼ੀ ਕਹਿ ਲਓ, ਉਹ ਸਾਡੇ ਪਿੰਡ ਦਾ ਜੀਵਨ ਇੱਕ ਮੇਰੇ ਪਿੰਡ ਦਾ ਜੀਵਨ ਇੱਕ ਕਿਤਾਬ ਹੈ, ਉਹਦੇ ਵਿੱਚ ਹੈ ਸੀ ਕਿ ਬੰਦੇ ਨੇ ਸ਼ਬਦ ਲਾਇਆ ਸੰਤਾਂ ਦੀ ਬਿਬਲੀ ਨੂੰ ਗਿੱਠ ਗਿੱਠ ਲੱਗਣ ਪਤਾਸੇ, ਸੰਗਤਾਂ ਪਿੱਛੇ ਗਾਉਣ ਲੱਗ ਜਾਂਦੀਆਂ ਨੇ, ਸੰਗਤਾਂ ਵੀ ਅਨਪੜ੍ਹ ਨੇ, ਉਹ ਵੀ ਅਨਪੜ੍ਹ ਹੈ, ਜਦੋਂ ਮਰਜ਼ੀ ਉਹਨੂੰ ਸਿਆਣਾ ਗਿਣ ਲਓ, ਜਦੋਂ ਮਰਜ਼ੀ ਅਨਪੜ੍ਹ ਗਿਣ ਲਓ। ਇਹਦਾ ਮਤਲਬ ਜਿਹੜੀ ਉਹ ਕਹਾਣੀ ਪਹਿਲਾਂ ਕਹੀ ਆ ਉਹਨੇ, ਉਦੋਂ ਵੀ ਆਮ ਲੋਕਾਂ ਨੇ ਉਹਦਾ ਕ੍ਰਿਟੀਸਿਜ਼ਮ ਹੋਇਆ ਕਿ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ, ਉਹ ਹੁਣ ਇੱਕ ਨਵੀਂ ਲਾਈਨ ਜੋੜ ਲੈਣਗੇ ਵੀ ਵੈਸੇ ਜਿਹੜਾ ਉਹ ਅਨਪੜ੍ਹ ਰਾਜਾ ਸੀ ਬਾਅਦ ਜੋ ਸੰਤ ਬਣ ਗਿਆ, ਸੰਤ ਬਣ ਕੇ ਉਹ ਪਵਿੱਤਰ ਹੋ ਗਿਆ, ਇਸ ਕਰਕੇ ਹੁਣ ਉਹਦੀ ਮੰਨ ਲੈਣੀ ਚਾਹੀਦੀ ਹੈ। ਉਹੀ ਗੱਲ ਹੈ ਨਾ ਕਿ ਪ੍ਰਧਾਨ ਮੰਤਰੀ ਸਾਹਿਬ ਨੂੰ ਤਾਂ ਹੀ ਲਗਾਤਾਰ ਵਿਰੋਧੀ ਵੀ ਸਲਾਹ ਦੇ ਰਹੇ ਨੇ ਵੀ ਕਿਤੇ ਇਹ ਨਾ ਹੋਵੇ ਵੀ ਕਿਸੇ ਦੀ ਮਤਲਬ ਕਿ ਮਾੜੀ ਸਲਾਹ ਇਸੇ ਕਰਕੇ ਉਹਨਾਂ ਨੂੰ ਬੀ ਪਾਰਟੀ ਕਹਿੰਦੇ ਨੇ। ਪ੍ਰਧਾਨ ਮੰਤਰੀ ਵੀ ਬਿਨਾਂ ਸਿਰ ਪੈਰ ਤੋਂ ਕੋਈ ਬਿਆਨ ਦੇ ਦਿੰਦੇ ਨੇ ਜਿਹੜਾ ਨਾ ਸੱਚ ਹੁੰਦਾ ਨਾ ਇਤਿਹਾਸਕ ਪ੍ਰਮਾਣ ਨੇ ਉਹਦੇ, ਨਾ ਉਹਦੇ ਕਿਤੇ ਕਿਤਾਬੀ ਪ੍ਰਮਾਣ ਮਿਲਦੇ ਨੇ। ਮੇਰਾ ਖਿਆਲ ਉਹਨਾਂ ਚੋਂ ਕੇਜਰੀਵਾਲ ਜੀ ਵੀ ਉਹ ਮਾਡਲ ਚੱਕ ਲੈਂਦੇ ਨੇ ਕਿਤੇ ਕਿਤੇ, ਉਹ ਆਪਦੀ ਸਟੇਟਮੈਂਟ ਇਸ ਤਰ੍ਹਾਂ ਦੀ ਜਾਰੀ ਕਰ ਦਿੰਦੇ ਨੇ। ਜਿਹੜੀ
ਪੂਰੀ ਨੇਸ਼ਨ ਲਈ ਨੁਕਸਾਨਦਾਇਕ ਹੈ, ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ। ਪਿਛਲੇ ਦਿਨਾਂ ਚ ਭਾਰਤ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਹੋਣਾ ਨੇ ਇਹ ਗੱਲ ਕਹੀ ਸੀ ਕਿ 10 ਮਿੰਟਾਂ ਚ ਫੈਸਲਾ ਲੈ ਲਿਆ ਸੀ ਸਟ੍ਰਾਈਕ ਦਾ, ਭਾਰਤ ਇੰਨਾ ਮਤਲਬ ਕਿ ਹੁਣ ਤਾਕਤਵਰ ਹੋਰ ਵੀ ਹੋ ਚੁੱਕਿਆ ਕਿ ਅਸੀਂ ਉਹਨਾਂ ਨੂੰ ਘਰ ਚ ਜਾ ਕੇ ਮਾਰ ਸਕਦੇ ਹਾਂ। ਪਾਕਿਸਤਾਨ ਦੀ ਗੱਲ ਕੀਤੀ ਜਾਂਦੀ ਹੈ, ਇਹ ਕਈਆਂ ਨੂੰ ਬਹੁਤ ਚੰਗਾ ਲੱਗਦਾ ਸੁਣਨ ਦੇ ਵਿੱਚ, ਫਿਰ ਨਾਅਰੇ ਲੱਗਣ ਲੱਗ ਜਾਂਦੇ ਨੇ, ਤੇ ਨਾਲੋ ਨਾਲ ਜਦੋਂ ਤੁਸੀਂ ਜੰਮੂ ਕਸ਼ਮੀਰ ਚ ਕਹਿੰਦੇ ਹੋ ਕਿ ਹਾਲਾਤ ਨੂੰ ਅਸੀਂ ਕਾਬੂ ਹੇਠ ਕਰ ਲਿਆ, ਹੋ ਸਕਦਾ ਹੈ ਕਿ ਫੌਜ ਵੀ ਉੱਥੋਂ ਹਟਾਈ ਜਾ ਸਕੇ ਆਉਣ ਵਾਲੇ ਸਮੇਂ ਦੇ ਵਿੱਚ, ਇਹ ਕਹਿੰਦੇ ਨੇ ਕਿ ਸਾਡੇ ਇਹਨਾਂ ਦੇ ਲਈ ਮਤਲਬ ਕਿ ਉਹ ਕੰਟਰੋਲ ਦੇ ਵਿੱਚ ਹੈ। ਮਕਬੂਜ਼ਾ ਕਸ਼ਮੀਰ ਬਾਰੇ ਵੀ ਕਹਿੰਦੇ ਨੇ ਕਿਉਂਕਿ ਸਾਡਾ ਹੀ ਅੱਜ ਨਹੀਂ ਤੇ ਕੱਲ ਸਾਡੇ ਕੋਲ ਹੀ ਆ ਜਾਣਾ। ਇੱਧਰ ਜੰਮੂ ਕਸ਼ਮੀਰ ਦਾ ਰੌਲਾ, ਉੱਧਰ ਮਣੀਪੁਰ ਉਹ ਵੀ ਬਾਰਡਰ ਸਟੇਟ ਹੈ ਉੱਥੇ ਦਾ ਰੌਲਾ, ਇੱਧਰ ਪੰਜਾਬ ਦੇ ਵਿੱਚ ਜਿਹੜਾ ਮੁੱਦਾ ਭਖਾਇਆ ਜਾ ਰਿਹਾ ਗੁਰਦੁਆਰਾ ਐਕਟ ਨੂੰ ਲੈ ਕੇ, ਰਾਜਪਾਲ ਸਾਹਿਬ ਤੱਕ ਉਹ ਪਹੁੰਚ ਚੁੱਕਿਆ, ਹੁਣ ਅੱਗੇ ਕੀ ਬਣਦਾ, ਜਾਂ ਡੀਜੀਪੀ ਸਾਹਿਬ ਦੀ ਨਿਯੁਕਤੀ ਨੂੰ ਲੈ ਕੇ ਜਿਹੜੇ ਸੋਧ ਕੀਤੀ ਗਈ ਹੈ ਉਹ ਵੀ ਰਾਜਪਾਲ ਸਾਹਿਬ ਤੱਕ ਪਹੁੰਚਾ ਲਈ, ਮਤਲਬ ਕਿ ਮਨ ਪਾਉਂਦਾ ਡੀਜੀਪੀ ਹੋਏਗਾ, ਪੰਜਾਬ ਦੀ ਜਿਹੋ ਜਿਹੀ ਕਾਨੂੰਨ ਵਿਵਸਥਾ ਬਣੀ ਹੈ ਉਹਦੇ ਵਿਚਾਲੇ, ਤੇ ਦੂਜੇ ਬੰਨੇ ਜਿਹੜਾ ਗੁਰਦੁਆਰਾ ਐਕਟ ਵਾਲਾ ਮਸਲਾ ਭਖਦਾ ਜਾ ਰਿਹਾ, ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਇੱਕ ਮੋਰਚਾ ਲਾਉਣ ਦੀ ਸਥਿਤੀ, ਜਿਵੇਂ ਉਹਨਾਂ ਕਿਹਾ ਕਿ ਅਸੀਂ ਲਾਵਾਂਗੇ, ਜਦੋਂ ਏਦਾਂ ਮਤਲਬ ਕਿ ਸਾਰੇ ਪਾਸੇ ਬਾਰਡਰ ਏਰੀਆਜ਼ ਦੇ ਵਿੱਚ ਇਸ ਤਰ੍ਹਾਂ ਦੀਆਂ ਮਤਲਬ ਕਿ ਹਾਲਾਤ ਬਣੇ ਹੋਏ ਨੇ, ਤਾਂ ਬਹੁਤ ਸਾਰੇ ਸਵਾਲ ਖੜੇ ਕਰਦੇ ਇਹ ਵੀ ਕੀ ਸਮਝਿਆ ਜਾਵੇ, ਇਹ ਵੀ 2024 ਦੀ ਤਿਆਰੀ ਦੇ ਵਿੱਚ ਹੀ ਇਸੇ ਤਰ੍ਹਾਂ ਭਖਾਇਆ ਜਾ ਰਿਹਾ। ਦੇਖੋ ਪ੍ਰਧਾਨ ਆਪਣੇ ਡਿਫੈਂਸ ਮੰਤਰੀ ਦਾ, ਰੱਖਿਆ ਮੰਤਰੀ ਜੀ ਦਾ ਇਹ ਕਹਿਣਾ ਕਿ ਫੈਸਲਾ 10 ਮਿੰਟ ਵਿੱਚ ਲੈ ਲਿਆ ਗਿਆ ਸੀ, ਇਹ ਕੋਈ ਸਿਆਣੀ ਗੱਲ ਨਹੀਂ। ਪਹਿਲੇ ਕੌਮਾਂ ਦੇ ਫੈਸਲੇ 10 ਮਿੰਟਾਂ 'ਚ ਨਹੀਂ ਹੋਇਆ ਕਰਦੇ। ਹਾਂ, ਇਹ ਹੋ ਸਕਦਾ ਕਿ ਉਹ ਕਹਿਣ ਕਿ ਇਹਦੀ ਪਿੱਠ ਭੂਮੀ ਤਿਆਰ ਸੀ, ਸਾਰਾ ਕੁਛ ਵਿਚਾਰ ਵਟਾਂਦਰਾ ਹੋ ਚੁੱਕਿਆ ਸੀ। ਹਾਂ, ਫੈਸਲਾ ਕਦੋਂ ਲੈਣਾ ਇਹ ਸੋਚਿਆ ਜਾ ਰਿਹਾ ਸੀ ਤੇ ਅਸੀਂ 10 ਮਿੰਟ 'ਚ ਫੈਸਲਾ ਲੈ ਲਿਆ। ਜੇਕਰ ਕੋਈ ਵੀ ਐਡੇ ਐਡੇ ਫੈਸਲੇ 10 ਮਿੰਟ 'ਚ ਹੋ ਜਾਂਦੇ ਨੇ, ਜੇ ਸਰਕਾਰ ਲੈਣ ਦੇ ਯੋਗ ਹੈ, ਫਿਰ ਸਾਰੀਆਂ ਪਲੈਨਿੰਗਾਂ ਪਲੂਨਿੰਗਾਂ ਐਵੇਂ ਜਿਹੜੇ ਆ ਯੋਗ ਸਾਰਾ ਕੁਛ ਬਣਾਇਆ, ਫਿਰ ਛੱਡ ਦੇਣੇ ਕਾਹਦੇ ਲਈ ਬਣਾਇਆ ਜੇ ਤੁਸੀਂ ਐਡੇ ਹੀ ਸਕਸ਼ਮ ਹੋ। ਮੈਂ ਮੈਨੇਜਮੈਂਟ ਦਾ ਸਟੂਡੈਂਟ ਹਾਂ, ਅਸੀਂ ਹਰ ਇੱਕ ਐਕਸ਼ਨ ਤੋਂ ਪਹਿਲਾਂ ਪਲੈਨਿੰਗ ਉਹਦੀ ਜ਼ਰੂਰੀ ਸਮਝਦੇ ਹਾਂ। ਜੇ ਪਲੈਨਿੰਗ ਜ਼ਰੂਰੀ ਨਹੀਂ, ਐਕਸ਼ਨ ਹੀ ਜ਼ਰੂਰੀ ਹੈ, ਫਿਰ ਤਾਂ ਮੇਰਾ ਖਿਆਲ ਹੈ ਪਸ਼ੂ ਪ੍ਰਵਿਰਤੀ ਹੈ। ਇਹ ਪਸ਼ੂ ਪ੍ਰਵਿਰਤੀ ਇੱਦਾਂ ਕਰਦੀ ਹੈ ਕਿ ਕਦੋਂ ਭੋਜਨ ਚੁਗਣ ਜਾਣਾ ਹੈ, ਕਦੋਂ ਕਿਸੇ 'ਤੇ ਹਮਲਾ ਕਰਨਾ ਹੈ, ਕਦੋਂ ਕਿਹਦੇ ਲੱਤ ਮਾਰ ਦੇਣੀ ਹੈ, ਕਦੋਂ ਆਰਾਮ ਕਰਨਾ ਹੈ। ਨਹੀਂ, ਜਿਹੜਾ ਇਨਸਾਨ ਹੈ, ਇਨਸਾਨ ਸਭ ਕੁਛ ਵਿਚਾਰ ਕੇ ਚੱਲਦਾ ਹੈ। ਇਹ ਸਾਡੀ ਥਿਊਰੀ 'ਚ ਹੈ ਕਿ ਸੁਬਾਹ ਸਵੇਰੇ ਸਾਜਰੇ ਉੱਠਣਾ ਹੈ, ਇੰਨੇ ਵਜੇ ਨਿਤਨੇਮ ਕਰਨਾ ਹੈ, ਇੰਨੇ ਵਜੇ 9 to 5 ਦਫ਼ਤਰ ਲਾਉਣਾ ਹੈ, ਫਿਰ ਤਾਂ ਇਹ ਨਹੀਂ ਪਤਾ ਕਦੋਂ ਕਿਹੜਾ ਫੈਸਲਾ ਹੋ ਜਾਵੇ। ਸੋ ਇਸ ਕਰਕੇ ਉਹ ਕਿਸ ਸੰਦਰਭ 'ਚ ਕਿਹਾ ਸੀ ਉਹਨਾਂ ਨੇ, ਕਿਸੇ ਹੋਰ ਸੰਦਰਭ 'ਚ ਕਿਹਾ ਹੋਏਗਾ, ਪਰ ਇਸ ਸੰਦਰਭ 'ਚ ਮੰਨ ਲੈਣਾ ਕਿ ਇਹ ਸਰਕਾਰ ਇੱਦਾਂ ਦੀ ਹੈ 10 ਮਿੰਟ 'ਚ ਫੈਸਲਾ ਲੈ ਲੈਂਦੀ ਹੈ। ਹਾਂ, ਜੇਕਰ 10 ਮਿੰਟ 'ਚ ਇਹ ਕਹਿਣ ਕਿ ਅਸੀਂ ਸਾਰੀ ਪਿੱਠ ਭੂਮੀ ਤਿਆਰ ਕਰਕੇ ਰੱਖਦੇ ਹਾਂ, ਹਰ ਇੱਕ ਗੱਲ 'ਤੇ ਵਿਚਾਰ ਵਟਾਂਦਰਾ ਕਰਕੇ ਰੱਖਦੇ ਹਾਂ, ਲਗਾਤਾਰ ਵਿਚਾਰ ਕਰਦੇ ਹਾਂ, ਜੇ ਆਪਾਂ ਇਹ ਕਹਿੰਦੇ ਨਾ ਕਿ ਯੂਨੀਫਾਰਮ ਸਿਵਲ ਕੋਡ 'ਤੇ ਸਾਰਾ ਵਿਚਾਰ ਇਹ ਕਰ ਚੁੱਕੇ ਹੁੰਦੇ, ਘੱਟੋ ਘੱਟ ਪ੍ਰਧਾਨ ਮੰਤਰੀ ਜੀ ਲੋਕਾਂ ਨੂੰ ਇਹ ਤਾਂ ਦੱਸ ਦੇਣ ਕਿ ਯੂਨੀਫਾਰਮ ਸਿਵਲ ਕੋਡ ਹੁੰਦਾ ਕੀ ਹੈ। ਤੁਸੀਂ ਪੁੱਛ ਕੇ ਦੇਖੋ ਨਾ ਜਨਤਾ ਨੂੰ, ਕਿਸੇ ਨੂੰ ਪਤਾ ਹੋਵੇ ਕਿ ਯੂਨੀਫਾਰਮ ਸਿਵਲ ਕੋਡ ਕੀ ਹੁੰਦਾ ਹੈ। ਮੈਂ ਕਹਿੰਦਾ ਪਹਿਲਾਂ ਇਹ 'ਤੇ ਡਿਬੇਟ ਕਰਾਉਣ, ਪਬਲਿਕ ਡਿਬੇਟ ਹੋਵੇ, ਲੋਕਾਂ ਨੂੰ ਸਮਝ ਆ ਜਾਵੇ ਵੀ ਹੁੰਦਾ ਕੀ ਹੈ, ਫਿਰ ਜਾ ਕੇ ਗੱਲ ਕੀਤੀ ਜਾ ਸਕਦੀ ਹੈ। ਜੇ ਮੈਨੂੰ ਇਹ ਦੱਸੋ, ਮਾਫ ਕਰਨਾ ਮੈਂ ਤੁਹਾਡੇ 'ਤੇ ਸਵਾਲ ਨਹੀਂ ਕਰਦਾ, ਪਰ ਆਪਦੀ ਛਾਤੀ 'ਤੇ ਹੱਥ ਰੱਖ ਕੇ ਦੇਖੋ ਵੀ ਸਾਨੂੰ ਇਹਦੇ ਬਾਰੇ ਕਿੰਨਾ ਕੁ ਗਿਆਨ ਹੈ ਕੀ। ਜੇ ਸਾਨੂੰ ਇੱਕ ਸੀਮਾ 'ਚ ਗਿਆਨ ਹੈ, ਤਾਂ ਆਮ ਨਾਗਰਿਕ ਦੀ ਹਾਲਤ ਵਿਚਾਰੇ ਦੀ ਕੀ ਹੋਏਗੀ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਇਹ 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 ਕਹਿ ਦੇਣਾ ਕਿ 10 ਮਿੰਟਾਂ 'ਚ ਫੈਸਲਾ ਲਿਆ ਸੀ, ਸ਼ਾਇਦ ਉਹਨਾਂ ਨੇ ਕਿਸੇ ਹੋਰ ਸੰਦਰਭ 'ਚ ਕਹੀ ਹੋਵੇ ਗੱਲ, ਪਰ 10 ਮਿੰਟਾਂ 'ਚ ਕੋਈ ਨੇਸ਼ਨ ਦਾ ਫੈਸਲਾ ਲੈਣਾ, ਮੈਂ ਇਹਨੂੰ ਕੋਈ ਸਿਆਣਪ ਨਹੀਂ ਸਮਝਦਾ। ਇਹ ਇਹ ਕੋਈ ਸਿਆਣੀ ਗੱਲ ਨਹੀਂ ਹੋਊਗੀ, ਨੇਸ਼ਨ ਦੇ ਪੱਖ ਵਾਲੀ ਗੱਲ ਨਹੀਂ ਹੋਊਗੀ। ਹਾਂ, ਕਿਸੇ ਵਿਸ਼ੇਸ਼ ਸਥਿਤੀ 'ਚ ਅਸੀਂ ਕਹੀਏ ਕਿ ਸਾਡੇ ਵਿਰੋਧੀ ਦੇਸ਼ ਨੇ ਸਾਡੇ 'ਤੇ ਹਮਲਾ ਕਰਤਾ, ਉਦੋਂ ਸੋਚਿਆ ਜਾ ਸਕਦਾ ਕਿ ਹੁਣ ਜਦੋਂ ਤੱਕ ਸੋਚਾਂਗੇ ਉਦੋਂ ਤੱਕ ਤਾਂ ਵੱਡਾ ਅਟੈਕ ਹੋ ਜਾਏਗਾ, ਇਸ ਲਈ ਇਹਨੂੰ ਤੁਰੰਤ ਰਿਟੈਲੀਏਟ ਕਰੋ, ਤੁਰੰਤ ਬਰਾਬਰ ਹਮਲਾ ਕਰੋ। ਪਰੰਤੂ ਆਮ ਹਾਲਾਤਾਂ 'ਚ ਇਹ ਸੋਚਣਾ, ਮੈਨੂੰ ਨਹੀਂ ਲੱਗਦਾ ਕਿ ਇਹ ਅੱਛਾ ਫੈਸਲਾ ਹੋਏਗਾ। ਇਹ ਫੈਸਲਾ ਤੁਰੰਤ ਲਿਆ ਜਾ ਸਕਦਾ ਕਿ ਮਣੀਪੁਰ 'ਚ ਦੰਗੇ ਕਿਵੇਂ ਰੋਕਣੇ ਨੇ, ਪਰ ਮਣੀਪੁਰ 'ਚ ਦੰਗੇ ਕਿੱਦਾਂ ਕਰਵਾਉਣੇ ਨੇ ਇਹ ਇੱਕਦਮ ਫੈਸਲਾ ਲੈ ਲਿਆ ਜਾਵੇ, ਮੈਨੂੰ ਨਹੀਂ ਲੱਗਦਾ ਵੀ ਇਹ 'ਚ ਕੋਈ ਸਿਆਣਪ ਹੈ, ਇਹ ਕੋਈ ਸਿਆਣੀ ਗੱਲ ਨਹੀਂ ਹੋਏਗੀ, ਮੈਂ ਇਹਨੂੰ ਇਹ ਸਮਝਦਾ ਜੀ। ਪ੍ਰੋਫੈਸਰ, ਮੈਂ ਜਿਵੇਂ ਸਵਾਲ ਕੀਤਾ ਸੀ ਕਿ ਬਾਰਡਰ ਏਰੀਆਜ਼ ਦੇ ਵਿੱਚ ਜਿਵੇਂ ਪੰਜਾਬ 'ਚ ਗੁਰਦੁਆਰਾ ਐਕਟ ਦੀ ਗੱਲ ਹੈ, ਕੱਲ ਨੂੰ ਇੱਥੇ ਵੀ ਇਹੋ ਜਿਹਾ ਮੋਰਚਾ ਜਦੋਂ ਭਖਦਾ ਤੇ ਬਹੁਤ ਕੁਝ ਦੇਖਣ ਨੂੰ ਮਿਲ ਸਕਦਾ, ਜਾਂ ਬਹੁਤ ਕੁਝ ਇਹੋ ਜਿਹਾ ਅਣਸੁਖਾਵਾਂ ਵੀ ਹੋ ਸਕਦਾ ਕਿ ਟਕਰਾਅ ਦੀ ਸਥਿਤੀ ਕਿੱਥੇ ਤੱਕ ਵੱਧਦੀ ਆ।
हो सकती है जी, हो सकता है इस तरह का। देखो मैं फिर कहना कि अल्टीमेटली मैनू नहीं पता भगवंत मान जी ने की सोच के लिया है, पर इस गल नाल जिहड़ी सिख साइकी है वह दोबारा अकाली दल वल मुड़ेगी। अकाली दल तो मेरा भाव बादल अकाली दल बिल्कुल नहीं है, यह कोई भी अकाली दल मर्ज हो सकता है, मतलब वह जिहड़ी सिख साइकी वाली वोट है वह फिर सिखी दे धुरे दे आले दुआले इकट्ठी होएगी। हो सकता है उन्होंने किसी तरह सूट करती हो भगवंत मान जी कि इस तरह किया जाए, परंतु गल उ है कि यूनिफॉर्म सिविल कोड भी मैं पहला कह के हटिया कि व्यक्तिगत धार्मिक आजादी के दखल है सीधा सीधा, तो जो कुछ आम आदमी पार्टी इतने कर रही है उन्होंने एक हालात लभे, हालात अकाली दल के बादल के हक विच नहीं, उन्हां हालातों भनाउंदे हुए उन्होंने लग्या कि शायद लोग साड़ी वाहवा करनगे इस गल ते, परंतु सच यही है कि है वह भी धर्म के विच दखल है, भावें अकाली दल बादल का भी उस धर्म के विच दखल है, पर नहीं मैं कहना कि किसी भी राजनीतिक पार्टी का धर्म के विच दखल होना ही नहीं चाहिए। साडे संविधान ने सैकूलर जिहड़ा सैकूलरिज्म का नारा दिता है, तो जिहड़ा ये भी यूनिफॉर्म सिविल कोड है जिहड़ा एक तरीके नाल साडे सैकूलरिज्म ते भी हमला होएगा, वो सैकूलरिज्म ते हमला होएगा, तुसीं अपनियां जिहड़ियां धार्मिक व्यक्तिगत रौ रीतां ने वो उन्हां मुताबक नहीं चल सकोगे, कानून मुताबक चलना पएगा। सो यह भी सैकूलरिज्म ते हमला है धर्म के विच दखल देना किसी सरकार का। इतों आके इस करके लोगों को एक मौका मिलता है जो एलीगेशन लाते हैं कि यह उन्होंने बी पार्टी है, यही एक कारण बनता है जी। मेरा प्रोफेसर साहब आखिरी सवाल है कि आने वाले दिनों के जुलाई के पहले हफ्ते च शिमला के सारिया विरोधी धिर ने दोबारा बैठक सदी है, हुण आम आदमी पार्टी उत्थे जाना है या नहीं जाना है, इन्होंने अगे जाके फैसला करना है, कांग्रेस इन्होंने समर्थन दिंदी है ऑर्डिनेंस को लैके, वह बाद की गल है, पर जदों प्रधानमंत्री साहब आके बाहरों इहो जी गल करते हैं यूसीसी लैके जां विरोधी धिर की एकता उत्ते सवाल चुकते हैं कि 20 लाख करोड़ का घोटाला जां उन्हां उत्ते भी अगों सवाल हो जाते हैं, इस तरह दी गल्लां नूं किस तरीके नाल देखा जाए कि यह एक मतलब कि घबराहट है बीजेपी दे विच विरोधी धिरां दे सेके नूं लैके जां उन्हां दे इकट्ठ नूं लैके जां अगले दिनां दे विच जिहड़ी मीटिंग होणी है उदों पहलां कोई इहो जिहा खलल होर पा दित्ता जाए कि ध्यान जिहड़ा उधरले पासे डाइवर्ट होवे ते सारियां पार्टियां दी पोजीशन देखी जाए कि वह की कहना चाहुंदियां इहदे बारे। देखो ये तो वह दस सकदियां ने भी वह की कहना चाहुंदियां ने, लेकिन जिहड़े संकेत ने जिनी क साडी बुद्धि है असी उहदे मुताबक संकेतां चों पढ़दे हां कि गल किधर जा रही है। पहला संकेत ये कि वह रैली जिहड़ी प्रधानमंत्री जी ने की मध्य प्रदेश में की, मध्य प्रदेश की चोण आ रही है बहुत जल्दी आ रही है, वह 6 महीनों तो भी घट समय, ठीक है जी। हुण इस करके आपां सब उस नूं चोण सभा ही समझांगे, अदरवाइज प्रधानमंत्री विदेश तो आते विदेश दीयां प्राप्तियां दी गल प्रेस कॉन्फ्रेंस करके दिल्ली बैठ के करते, यह तो उन्होंने करना नहीं। सो इस करके पहला संकेत कि यह एक पोलीटिकल रैली सी, मध्य प्रदेश की इलैक्शन नूं ध्यान च रख के यह रैली की गई, इहदा पहला अर्थ यह निकलता है। दूजा अर्थ इहदे विच यह है कि जिहड़े उत्थों दे मौजूदा मुख्यमंत्री ने उन्हां नूं किते भी चमकाया नहीं गया, उन्हां दा नां नहीं लिया गया उस किस्म नाल, किते उन्होंने यह नहीं किया कि आपां चौहान साहब की जिहड़ी अगवाई च अगली इलैक्शन लड़न जा रहे हाँ, और सारे मीडिया च यह गल खुल के आ गई कि मध्य प्रदेश है जिहड़ा वह सिर्फ तो सिर्फ मोदी के नाँ से इलैक्शन लड़ी जाएगी, उत्थे कोई चेहरा ही नहीं रहा। तीजा उस रैली च भी उस रैली तो बाद च भी उन्होंने वड्डे लीडर माधव राव सिंधिया के अगेंस्ट बहुत सारे कमेंट आ गए, उन्हां दी आपसी फुट है जिहड़ी भारतीय जनता पार्टी की वो सामने आई है, एक MP नूं एक MLA ने इस तरह के कमेंट किए ने जिहड़े मैं इत्थे नहीं कह सकता। सो ये सारियां गल्लां तो मैनूं ये लग रहा है कि करनाटका की तरह ये सूबे भी उन्होंने हथों निकलते दिखाई दे रहे ने, इस करके बुखलाट है घबराहट है, इस करके ये नवी चाल चली जा रही है,
ਇਸ ਨਵੀਂ ਚਾਲ ਨੂੰ ਚੱਲ ਕੇ ਮੈਨੂੰ ਇਹ ਲੱਗ ਰਿਹਾ ਕਿ ਆਪੋਜੀਸ਼ਨ ਨੂੰ ਵੀ ਪ੍ਰਵੋਕ ਕੀਤਾ ਜਾ ਰਿਹਾ ਕਿ ਉਹ ਪ੍ਰੋਵੋਕੇਸ਼ਨ ਚ ਇਸ ਤਰ੍ਹਾਂ ਦੇ ਕੋਈ ਬਿਆਨ ਆ ਜਾਣ ਜਿਹਦੇ ਵਿੱਚ ਉਹਨਾਂ ਦੀ ਏਕਤਾ ਤੇ ਕਿਤੇ ਨਾ ਕਿਤੇ ਸੱਟ ਮਾਰੀ ਜਾ ਸਕੇ। ਜਿਹੜੀ ਵੀ ਕਿਸੇ ਪਾਰਟੀ ਦੀ ਵੋਟ ਬੈਂਕ ਇਸ ਤਰ੍ਹਾਂ ਦੀ ਹੋਏਗੀ ਜਿਹੜੀ ਯੂਨੀਫਾਰਮ ਸਿਵਲ ਕੋਡ ਨੂੰ ਸਪੋਰਟ ਕਰਦੀ ਹੋਏਗੀ ਤਾਂ ਆਟੋਮੈਟਿਕਲੀ ਉਹ ਏਕਤਾ ਤੋਂ ਭੱਜ ਲੈਣਗੇ ਜਾਂ ਨਵਾਂ ਇਸ਼ੂ ਖੜਾ ਹੋ ਜਾਏਗਾ ਕਿ ਹੁਣ ਇਹ ਦੱਸੋ ਜੀ ਸਾਰੀਆਂ ਪਾਰਟੀਆਂ ਕਿ ਇਸ 'ਤੇ ਆਪਾਂ ਕੀ ਸਟੈਂਡ ਲੈਣਾ ਕਿੱਦਾਂ ਕਰਨਾ, ਕਿਸੇ ਨੂੰ ਇੱਕ ਸਟੇਟ 'ਚ ਸੂਟ ਕਰਦਾ ਕਿਸੇ ਨੂੰ ਨਹੀਂ ਕਰਦਾ। ਸੋ ਇਸ ਕਰਕੇ ਇਹ ਇਹ ਪ੍ਰੋਬਲਮਸ ਨੇ, ਪ੍ਰੋਬਲਮਸ ਇਸੇ ਕਰਕੇ ਨੇ ਕਿ ਜਿਹੜੀ ਹਿੰਦੀ ਬੈਲਟ ਜਿਹਨੂੰ ਕਹਿੰਦੇ ਆ ਜਿਹਦੇ ਵਿੱਚ ਯੂਪੀ, ਮੱਧ ਪ੍ਰਦੇਸ਼, ਰਾਜਸਥਾਨ, ਛੱਤੀਸਗੜ੍ਹ, ਗੁਜਰਾਤ, ਝਾਰਖੰਡ, ਬਿਹਾਰ, ਇਹ ਜਿਹੜੇ ਸੂਬੇ ਨੇ ਇਹਨਾਂ ਸੂਬਿਆਂ ਦੇ ਵਿੱਚ ਸੰਕਟ ਹੈ ਕਿ ਜੇਕਰ ਇੱਥੇ ਨਾ ਅਸੀਂ ਹਿੱਲ ਜਾਈਏ ਤਾਂ ਕਿ ਵਿਰੋਧੀ ਧਿਰਾਂ ਨੂੰ ਇੱਥੇ ਅਸੀਂ ਇੱਕ ਤਰ੍ਹਾਂ ਇੱਕ ਘੇਰੇ ਦੇ ਵਿੱਚ ਕੈਦ ਕਰ ਦਈਏ, ਉਸ ਉਹ ਸੀਮਾ 'ਚ ਰਹਿ ਕੇ ਸੋਚਣ। ਮੇਰੀ ਸਮਝ ਮੁਤਾਬਕ ਇਹ ਚਾਲ ਹੋ ਸਕਦੀ ਹੈ। ਅਤੇ ਏਕਤਾ ਨੂੰ ਤੋੜਨ ਲਈ ਯਤਨ ਕਿੱਦਾਂ ਹੋ ਸਕਦੇ ਨੇ ਉਹ ਵੀ ਹੈ ਕਿ ਉਹਨਾਂ ਨੂੰ ਏਕਤਾ ਦੀ ਬਜਾਏ ਇੱਕ ਨਵਾਂ ਮੁੱਦਾ ਦੇ ਦਿਓ ਕਿ ਉਸ ਮੁੱਦੇ 'ਤੇ ਬੋਲਣਾ ਪਵੇ ਉਹਨਾਂ ਨੂੰ। ਪਰੰਤੂ ਮੇਰਾ ਖਿਆਲ ਹੈ ਕਿ ਇਸ ਸਾਰੀ ਸਿਚੁਏਸ਼ਨ ਨੂੰ ਸਾਡੇ ਪੱਤਰਕਾਰਾਂ ਨਾਲੋਂ, ਮੇਰੇ ਵਰਗੇ ਕਮੈਂਟੇਟਰਾਂ ਨਾਲੋਂ ਆਪੋਜੀਸ਼ਨ ਵੱਧ ਤਰੀਕੇ ਨਾਲ ਸਮਝਦੀ ਹੈ। ਉਹ ਵੀ ਪੋਲੀਟੀਸ਼ੀਅਨ ਨੇ, ਉਹ ਕੋਈ ਕੱਚੀਆਂ ਗੋਲੀਆਂ ਨਹੀਂ ਖੇਡੇ। ਮਤਲਬ ਪੰਜਾਬੀ 'ਚ ਇੱਕ ਕਹਾਵਤ ਹੈ, ਕਹਿੰਦੇ ਜਿਹੜੇ ਬਿੱਛੂ ਨੇ ਨਾ ਉਹਨਾਂ ਨੂੰ ਕਿਸੇ ਨੇ ਪੁੱਛਿਆ ਸੀ ਕਿ ਤੁਹਾਡੇ 'ਚ ਸਭ ਤੋਂ ਵੱਧ ਜ਼ਹਿਰ ਕੀ 'ਚ ਹੈ, ਉਹ ਕਹਿੰਦਾ ਜਿਹਦੀ ਮਰਜ਼ੀ ਪੂਛ ਨੂੰ ਹੱਥ ਲਾ ਦਿਓ ਤੈਨੂੰ ਤਾਂ ਪਤਾ ਲੱਗ ਜੂਗਾ। ਸੋ ਇਸ ਕਰਕੇ ਰਾਜਨੀਤੀ ਦੇ ਵਿੱਚ ਜਿਹੜੀ ਰਾਜਨੀਤੀ ਦੀ ਖੇਡ ਹੈ ਇਹ 'ਚ ਥੋੜ੍ਹਾ ਬਹੁਤਾ 19-21 ਦਾ ਫਰਕ ਹੈ, ਸਾਰੇ ਖਿਡਾਰੀ ਇੱਕੋ ਜਿਹੇ ਹੁੰਦੇ ਨੇ, ਆਪੋਜੀਸ਼ਨ ਦੇ ਲੀਡਰ ਵੀ ਕੋਈ ਛੋਟੇ ਖਿਡਾਰੀ ਨਹੀਂ ਹੈਗੇ। ਸੋ ਮੈਨੂੰ ਲੱਗਦਾ ਹੈ ਉਹ ਇਹਨੂੰ ਠੀਕ ਸੰਦਰਭ 'ਚ ਰਿਸਪੋਂਡ ਕਰਨਗੇ ਅਤੇ ਅੱਗੇ ਵਧਣਗੇ। ਅਤੇ ਰਾਜਨੀਤੀ ਦੇ ਵਿੱਚ ਬੀਜੇਪੀ ਵੀ ਉਹ ਆਪਣਾ ਭਵਿੱਖ ਦੇਖਦੀ ਹੋਈ ਉਹ ਅੱਗੇ ਵਧੂਗੀ, ਹੋ ਸਕਦਾ ਕੱਲ੍ਹ ਨੂੰ ਇਸ ਤੋਂ ਵੀ ਕੋਈ ਮਾਰਕੇ ਦੀ ਸਟੇਟਮੈਂਟ ਆ ਜਾਵੇ। ਸੋ ਰਾਜਨੀਤੀ 'ਚ ਚੱਲਦਾ ਜੀ, ਪਰ ਲੋਕ ਸਿਆਣੇ ਨੇ, ਹੁਣ ਮੀਡੀਆ ਬੜਾ ਹੈ, ਭਾਵੇਂ ਗੋਦੀ ਮੀਡੀਆ ਇੱਕ ਪਾਸੜ ਹੈ ਪਰ ਸੋਸ਼ਲ ਮੀਡੀਆ ਨਾਲ ਲੋਕਾਂ ਦੇ ਵਿੱਚ ਚੇਤਨਤਾ ਆਈ ਹੈ। ਹੁਣ ਲੋਕ ਵੀ ਵਿਚਾਰਨਗੇ ਕਿ ਕੀ ਠੀਕ ਹੈ ਕੀ ਗਲਤ ਹੈ, ਅਸੀਂ ਇਸ ਆਸ 'ਚ ਹਾਂ ਜੀ। ਸ਼ੁਕਰੀਆ ਪ੍ਰੋਫੈਸਰ ਸਾਹਿਬ, ਧੰਨਵਾਦ ਤੁਹਾਡਾ। ਧੰਨਵਾਦ ਜੀ। ਸੋ ਮੇਰੇ ਨਾਲ ਮੌਜੂਦ ਸਨ ਪ੍ਰੋਫੈਸਰ ਰਣ ਸਿੰਘ ਧਾਲੀਵਾਲ, ਜਿਵੇਂ ਅਖੀਰ 'ਚ ਇਹਨਾਂ ਨੇ ਦੱਸਿਆ ਕਿ ਲੋਕ ਬਹੁਤ ਸਿਆਣੇ ਤੇ ਸੂਝਵਾਨ ਹੋ ਰਹੇ ਨੇ, ਉਹ ਪ੍ਰੋਫੈਸਰ ਸਾਹਿਬ ਹੋਣਾ ਵਰਗੇ ਵਿਦਵਾਨਾਂ ਕਰਕੇ ਜਿਹੜੇ ਬੁੱਧੀਜੀਵੀ ਸਮੇਂ ਸਮੇਂ ਤੇ ਆਪਣੇ ਸਮਾਂ ਜਿਹੜਾ ਆ ਉਹ ਸਾਨੂੰ ਦਿੰਦੇ ਨੇ ਤਾਂ ਕਿ ਲੋਕ ਵੱਧ ਤੋਂ ਵੱਧ ਜਾਗਰੂਕ ਹੋਣ। ਮੋਟਿਵ ਇੱਕੋ ਹੀ ਹੁੰਦਾ ਕਿ ਲੋਕਾਂ ਨੂੰ ਪਤਾ ਲੱਗੇ ਕਿ ਉਹਨਾਂ ਦੇ ਇਰਦ ਗਿਰਦ ਕਿਸ ਤਰੀਕੇ ਸਿਆਸਤ ਹੈ। ਜੇ ਸਰਕਾਰ ਨੇ ਕਹਿਤਾ ਕਿ ਅਸੀਂ 10 ਮਿੰਟਾਂ 'ਚ ਇਹ ਕੁਛ ਕਰ ਸਕਦੇ ਹਾਂ ਤਾਂ ਉਹਦੇ ਪਿੱਛੇ ਦੀ ਸਿਆਸਤ ਨੂੰ ਸਮਝਣ ਦੀ ਜ਼ਰੂਰਤ ਹੈ। ਜੇ ਉਹਨਾਂ ਨੇ ਹਾਂ ਨਾ ਦੇ ਵਿੱਚ ਕਹਿਤਾ ਕਿ ਇੱਕ ਦੇਸ਼ ਇੱਕ ਕਾਨੂੰਨ ਹੋਣਾ ਚਾਹੀਦਾ ਹੈ ਕਿ ਨਹੀਂ ਹੋਣਾ ਚਾਹੀਦਾ, ਗਾਂਹ ਤੋਂ ਨਾਰਾ ਵੱਜ ਜਾਂਦਾ ਹੋਣਾ ਚਾਹੀਦਾ, ਤਾਂ ਉਹਨਾਂ ਨੂੰ ਵੀ ਸਮਝਣ ਦੀ ਲੋੜ ਹੈ ਕਿ ਜਿਹੜੇ ਨਾਰਾ ਮਾਰ ਰਹੇ ਨੇ ਉਹਨਾਂ ਦੇ ਪਿੱਛੇ ਕੌਣ ਬੋਲਦਾ ਹੈ। ਇਹ ਸਾਰਾ ਕੁਝ ਤੁਸੀਂ ਸੋਚੋ ਸਮਝੋ, ਵਿਚਾਰ ਕਮੈਂਟ ਜ਼ਰੂਰ ਕਰੋ, ਤਾਂ ਪੰਜਾਬ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ 'ਤੇ ਫੋਲੋ ਕਰੋ। ਮੈਨੂੰ ਇਜਾਜ਼ਤ ਦਿਓ, ਧੰਨਵਾਦ।